बॉलीवुड ने एक बार फिर कीती सिख ककारां दी बेअदबी। जी हाँ दोस्तों, समय समय से जिमें आप जी देखते आए हो इहो जे विवाद सिख कौम दे सिखां दीआं भावनावां नूं ठेस पहुँचाउण वाले गल्लां बातां बॉलीवुड वल्लों बहुत वार कीतीआं गईआं। पास दे विच पिछले समय दे विच इहो जिहीआं काफ़ी फिल्मां बॉलीवुड वल्लों रिलीज़ कीतीआं गईआं ते कईआं नूं रिलीज़ करन दी कोशिश कीती गई, जिहदे विच सिख ककारां दी बेअदबी जां दस्तार दी बेअदबी दे मामले सामने आउंदे रहे आ। उस तों बाद कई बार श्रोमणी कमेटी ने उहदा जिहड़ा नोटिस लिया ते उहनां नूं फिल्म बनाउण वालिआं नूं जां प्रोड्यूसर कह सकदे आ जिहड़े फिल्म दे हुंदे आ जां डायरैक्टर हुंदे आ उहनां नूं नोटिस भेजे गए। उस तों बाद कई बार माफ़ी मंग ली गई पर कई बार धक्के दे नाल उह फिल्मां रिलीज़ भी कर दित्तियां गईआं। जेकर उह फिल्मां वापस भी लै लईआं गईआं जां उहनां नूं उत्थे बंद कर दित्ता गया पर वो सीन वो फोटोआं जां कह लईए इहो जिहा कुछ भी वह सारा कुछ गूगल दे उत्ते अज भी तुसीं देख सकदे हो। सो बाद विच माफ़ी मंगियां दा कोई फायदा नहीं हुंदा जदों तुसीं एक बार वो चीज़ नूं वो वीडियो क्लिप वो पोस्टर जां कोई इहो जी फिल्म तुसीं एक बार रिलीज़ कर दिंदे हो जिहड़ी पब्लिक दे विच चले जांदी है। सो उस तों बाद उहनूं वापस लैणा जां माफ़ी मंगणा इह कोई हल नहीं हुंदा, कोई समाधान नहीं हुंदा। सो गलबात वह भी करांगे जो पिछले समय दे विच भी होईयां ने पर अज जो मसला साढ़े कोल पहुंचिया वह यह है जी नवी एक मूवी रिलीज़ होण जा रही है उहदे बारे आपां गल नहीं करनी हैगी कि कदों रिलीज़ होण जा रही क्योंकि असीं इत्थे प्रमोशन करन नहीं बैठे। असीं वह फिल्म दे बारे गल करनी है जो एक बॉलीवुड इंडस्ट्री दे एक बहुत ही मशहूर उंदा कलाकार जिन्हां नूं सारी दुनिया दे विच प्यार भी मिलता है वह हैगा जी शाहरुख खान। शाहरुख खान वालों एक फिल्म जो नवी आ रही उन्हों की वाइफ वालों वो प्रोड्यूस की गई है ना कि किसी होर प्रोड्यूसर वालों। सो उदा एक पोस्टर रिलीज़ होया पिछले दिन जिदे विच एक कही है कि बहुत ही घटिया किस्म का वर्तारा कि शाहरुख खान ने उदे विच जो पोस्टर तुसी इस वेले स्क्रीन ते देख रहे हो मैं चाहूँगा अपनी टीम नूं पोस्टर जिहड़ा नालों नाल दिखाया जावे कि उदे विच कृपान जाने कि श्री साहिब उदे विच पाई हुई नज़र आ रही है जिवें तुसी मेरे बैकसाइड दे उत्ते कंप्यूटर दे उत्ते भी इस वेले देख रहे हो कि वह पोस्टर जो इस वेले इस फिल्म वालों इन्हां वालों ये टीम वालों रिलीज़ किया गया जिदे विच श्री साहिब नूं पाया होया ते किते बाहर कैलीफोर्निया जां अमेरिका दे विच ये सीन जिहड़ा फिल्माया गया। सो इहदे विच गल की हुंदी असल दे विच एक तां हुंदा एक नंबर फिल्मां दी प्रमोशन वास्ते एक पब्लिसिटी स्टंट हुंदे ने जदों कोई मुद्दा विवादित बणदा है उस तों बाद फिल्म जिहड़ी है सुपर डुपर हिट जांदी है। इस तरह पहलां होया भी है पर आपां गल जो कर रही हैं वह यह है कि बार बार बॉलीवुड दे विच सिख ककारां दी जां सिख दस्तार दी बेअदबी क्यों की जाती है। इहदे पिछे एक कारण मैं आप जी नूं दस चुकिया कि पब्लिसिटी स्टंट हुंदा जदों कोई मुद्दा भखदा है जदों किसी फिल्म के उत्ते इहो जी कोई गलबात हुंदी है मीडिया उहनूं चकदा हाईलाइट करदा ते उस तों बाद वो फिल्म जिहड़ी है कमाई दुगुणी हो जाती है। सो इस तरह कई बार होया ते दूसरी गल यह हुंदी है जाण बुझ के उन्हां कम्यूनिटियां दीआं भावनावां नूं भड़काउणा इहदे पिछे वड्डियां साजिशां भी काम करदियां हुंदियां। पर मैं इस मूवी बारे जां इस पोस्टर बारे सिर्फ इन्नी गल कहांगा कि शाहरुख खान जिन्हां दी कि इज्जत भी हैगी है बहुत पूरी दुनिया दे विच लोक उन्हां नूं प्यार करदे उन्हां दी एक्टिंग नूं प्यार करदे आ सिख कम्यूनिटी भी पूरी उन्हां दे नाल जुड़ी हुई उन्हां दीआं मूवीज़ आपां देखण जांदे आ जिथे जिथे भी हुंदियां ने। सो एक इहो जिहा कलाकार जिहदे उत्ते जिम्मेवारी हुंदी है पूरे संसार दी क्योंकि एक इहो जिहे सितारे आपां इदां कह दिंदे हुंदे आ कि सितारे ने सो उन्हां दी जिम्मेवारी हुंदी है पूरी दुनिया दे विच लोकां दीआं भावनावां दे नाल जिहड़ा न्याय करना। कोई भी इहो जिहा काम नहीं करना उन्हां नूं चाहीदा कि जिहदे नाल किसी भी कम्यूनिटी की कोई भावना आहत हुंदी है। सो जे आपां गल कर लईए उस एक्टर की शाहरुख खान की उस अभिनेता की तां इह तां आपां बिल्कुल नहीं कह सकते कि उन्हां नूं सिख धर्म बारे जिहड़ी है नॉलेज नहीं है जानकारी नहीं है क्योंकि जिनी उन्हां दी उम्र हो गई उन्होंने किन्ना जिहड़ा समा बॉलीवुड दे विच भी जां दुनिया दे विच विचर के बाहरले मुल्कां दे विच भी आउंदे आ इत्थे सिखां दा भी जो अक्स हैगा वो जाणदे आ। सो इहो जिहे विवाद जो कुछ 84 दे विच होया उस तों बाद होया सो सारा इन्नी कु तां अज बच्चे बच्चे नूं नॉलेज है कि सिखां दे पंज ककार ने सो वो उन्हां दी रिस्पैक्ट करदे ने। अकाल तख्त की मर्यादा के अनुसार वैसे तो आप जी जानते हो बारे मैं दस देव कि सिर्फ अमृतधारी सिंह श्री साहब न पा सकते हैं तो ये इस फिल्म के क्लीन शेव्ड दिखण वाला
ਸ਼ਾਹਰੁਖ ਖਾਨ ਜੋ ਕਿ ਇਸ ਪੋਸਟਰ ਦੇ ਵਿੱਚ ਨਜ਼ਰ ਆ ਰਿਹਾ, ਸੋ ਉਹਨੇ ਸ਼ਰੀ ਸਾਹਿਬ ਪਾਈ ਹੋਈ ਹੈ, ਕਿਤੇ ਨਾ ਕਿਤੇ ਇੱਕ ਵੱਡੀ ਸਾਜ਼ਿਸ਼ ਕਹਿ ਸਕਦੇ ਹਾਂ, ਕਿਉਂਕਿ ਇਹ ਆਪਾਂ ਇੱਥੇ ਤੱਕ ਇਹ ਵੀ ਗੱਲ ਕਹਿ ਸਕਦੇ ਹਾਂ ਕਿ ਖੁਦ ਸ਼ਾਹਰੁਖ ਖਾਨ ਜੋ ਹੈਗੇ ਉਹ ਮੁਸਲਿਮ ਧਰਮ ਨੂੰ ਬਿਲੋਂਗ ਕਰਦੇ ਆ, ਸੋ ਜਿੱਥੇ ਸਿੱਖ ਵੀ ਮੁਸਲਿਮ ਧਰਮ ਦੀ ਇੱਜ਼ਤ ਕਰਦੇ ਆ, ਮੁਸਲਮਾਨ ਭਾਈ ਵੀ ਇਹੋ ਜਿਹਾ ਜਦੋਂ ਵੀ ਕੋਈ ਮਸਲਾ ਹੁੰਦਾ ਤਾਂ ਸਿੱਖਾਂ ਦੇ ਨਾਲ ਆ ਕੇ ਖੜ੍ਹਦੇ ਨੇ, ਅਤੇ ਪ੍ਰੋਡਿਊਸਰ ਵੀ ਇਸ ਫਿਲਮ ਦੀ ਉਹਨਾਂ ਦੀ ਆਪਣੀ ਪਤਨੀ ਯਾਨੀ ਕਿ ਗੌਰੀ ਖਾਨ ਹੈ, ਅਤੇ ਆਕਾਸ਼ ਲਾਲ ਰਾਏ ਜੋ ਇਸ ਫਿਲਮ ਦੇ ਡਾਇਰੈਕਟਰ ਨੇ। ਆਖਿਰ ਕਿਉਂ ਕੀਤਾ ਗਿਆ ਇੱਦਾਂ ਕਿ ਸਿੱਖ ਧਰਮ ਦੀ ਜੇ ਕਹਿ ਲਈਏ ਕਿ ਬੇਅਦਬੀ ਕਰਨੀ, ਸਿੱਖ ਕਕਾਰਾਂ ਦੀ ਬੇਅਦਬੀ ਕਰਨੀ, ਸੋ ਇਹ ਤਾਂ ਅੱਜ ਦਾ ਮਸਲਾ, ਉਸ ਤੋਂ ਪਹਿਲਾਂ ਦੀ ਵੀ ਆਪਾਂ ਅੱਜ ਗੱਲਬਾਤ ਕਰਨੀ ਹੈ ਜੋ ਬੀਤੇ ਹੋਏ ਸਮੇਂ ਦੇ ਵਿੱਚ ਹੋਇਆ। ਕੁਛ ਕੁ ਦਿਨ ਪਹਿਲਾਂ ਦੀ ਗੱਲ ਹੈ ਜੋ ਕਿ ਇੱਕ ਮਸਲਾ ਭਖਿਆ ਸੀ, ਅਭਿਸ਼ੇਕ ਬੱਚਨ ਵੱਲੋਂ ਇੱਕ ਫਿਲਮ ਜੋ ਬਣਾਈ ਗਈ ਹੈ ਜਿਹਦੇ ਵਿੱਚ ਦਸਤਾਰ ਬੰਨ ਕੇ ਉਹ ਸਿਗਰਟ ਨੋਸ਼ੀ ਕਰ ਰਿਹਾ ਯਾਨੀ ਕਿ ਸਮੋਕਿੰਗ ਕਰ ਰਿਹਾ। ਮੈਂ ਆਪਣੀ ਟੀਮ ਨੂੰ ਕਹੂੰਗਾ ਕਿ ਉਹ ਤਸਵੀਰ ਵੀ ਸਾਡੇ ਕੋਲ ਮੌਜੂਦ ਹੈ ਜੀ, ਅਤੇ ਆਪਾਂ ਉਹ ਆਪਣੀ ਸਾਰੀ ਜਿੰਨੀ ਵੀ ਆਡੀਅੰਸ ਸਾਡੇ ਨਾਲ ਇਸ ਵੇਲੇ ਫੇਸਬੁੱਕ ਯੂਟਿਊਬ ਦੇ ਉੱਤੇ ਜੁੜੀ ਹੋਈ ਹੈ ਉਹਨਾਂ ਨੂੰ ਦਿਖਾਈਏ। ਗੱਲ ਇੱਥੇ ਮਸਲਾ ਇਹ ਨਹੀਂ ਆ ਜਾਂਦਾ, ਹੁਣ ਇਹ ਗੱਲ ਤਾਂ ਇੱਕ ਆਮ ਜਿਹੀ ਹੈ, ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ ਕਿ ਬੱਚਾ ਬੱਚਾ ਇਸ ਤੋਂ ਜਿਹੜਾ ਹੈਗਾ ਜਾਣੂ ਹੈ ਕਿ ਸਿੱਖ ਧਰਮ ਦੇ ਪ੍ਰਿੰਸੀਪਲ ਕੀ ਨੇ ਜਿਹੜੇ ਅੰਮ੍ਰਿਤਧਾਰੀ ਸਿੰਘ ਨੇ, ਖਾਸ ਕਰਕੇ ਵੈਸੇ ਤਾਂ ਜਿਹੜੇ ਕਹੀਏ ਕਿ ਅੰਮ੍ਰਿਤਧਾਰੀ ਸਿੰਘਾਂ ਦੇ ਵਿੱਚ ਜੋ ਜੋ ਵੀ ਇਹੋ ਜਿਹੀਆਂ ਗੱਲਾਂ ਹੈਗੀਆਂ ਕਿ ਇਹ ਆਪਾਂ ਬਿਲਕੁਲ ਨਹੀਂ ਕਰ ਸਕਦੇ, ਬਿਲਕੁਲ ਬਰਦਾਸ਼ਤ ਕਰਨ ਯੋਗ ਇਹ ਗੱਲਾਂ ਨਹੀਂ ਹੁੰਦੀਆਂ, ਪੂਰੀ ਸਿੱਖ ਕੌਮ ਚਾਹੇ ਉਹ ਅੰਮ੍ਰਿਤਧਾਰੀ ਹੈ ਚਾਹੇ ਸਹਿਜਧਾਰੀ ਹੋਣ, ਉਹ ਕਦੇ ਵੀ ਆਪਣੇ ਕਕਾਰਾਂ ਦੀ ਆਪਣੇ ਧਰਮ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰਦੇ। ਸੋ ਅੱਜ ਫੇਸਬੁੱਕ ਦੇ ਉੱਤੇ ਵੀ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਇਹ ਵੀਡੀਓ ਇਹ ਪ੍ਰੋਗਰਾਮ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹ ਸਾਰੀ ਜਿਹੜੀ ਹੈ ਗੱਲਬਾਤ ਉੱਥੇ ਤੱਕ ਪਹੁੰਚੇ ਅਤੇ ਉਹ ਪੋਸਟਰ ਜਿਹੜਾ ਵਾਪਸ ਲਿਆ ਜਾਏ। ਵੈਸੇ ਮੈਂ ਪਹਿਲਾਂ ਇਹ ਗੱਲ ਕਹਿ ਕੇ ਹਟਿਆ, ਜਦੋਂ ਵਾਪਸ ਲੈ ਲੈਣਾ ਜਾਂ ਮਾਫ਼ੀ ਮੰਗ ਲੈਣੀ ਉਹਦੇ ਨਾਲ ਗੱਲ ਨਹੀਂ ਬਣਦੀ ਹੁੰਦੀ, ਕਿਉਂਕਿ ਇੱਕ ਵਾਰ ਪਬਲਿਕ ਦੇ ਵਿੱਚ ਜੋ ਚੀਜ਼ ਚਲੀ ਗਈ, ਜੋ ਗੂਗਲ ਦੇ ਉੱਤੇ ਇੱਕ ਵਾਰੀ ਚੀਜ਼ ਆ ਗਈ, ਇਹਨੂੰ ਭਾਵੇਂ ਤੁਸੀਂ ਸਦੀਆਂ ਬਾਅਦ ਦੇਖ ਲਓ ਉਸੇ ਤਰ੍ਹਾਂ ਹੀ ਤੁਹਾਨੂੰ ਉੱਥੇ ਮਿਲੇਗੀ। ਸੋ ਇਹ ਹੁਣ ਜੇ ਆਪਾਂ ਕਹੀਏ ਕਿ ਇਸ ਗਲਤੀ ਦਾ ਵੀ ਫਾਇਦਾ ਨਹੀਂ, ਪਰ ਇਹ ਆਪਣੀ ਆਵਾਜ਼ ਅਸੀਂ ਉੱਥੇ ਤੱਕ ਪਹੁੰਚਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਲੀਵੁੱਡ ਦੁਬਾਰਾ ਇਸ ਤਰ੍ਹਾਂ ਨਾ ਕਰੇ। ਬਾਲੀਵੁੱਡ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ, ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਫਿਲਮਾਂ ਅੱਜ ਤੱਕ ਮੇਰੇ ਹਿਸਾਬ ਦੇ ਨਾਲ ਜਿੰਨੀਆਂ ਕੁ ਮੈਂ ਦੇਖ ਚੁੱਕਿਆ, ਕਿਸੇ ਦੇ ਵਿੱਚ ਸਿੱਖ ਦਾ ਅਕਸ ਜਿਹੜਾ ਹੈਗਾ ਉਹ ਜੋ ਅਸਲ ਦੇ ਵਿੱਚ ਸਿੱਖ ਹੈ ਉਹ ਕਦੀ ਨਹੀਂ ਦਿਖਾਇਆ ਗਿਆ। ਜਿਵੇਂ ਸਿੱਖ ਜੁਝਾਰੂ ਕੌਮ ਹੈ, ਜਿਵੇਂ ਇੱਕ ਲੜਾਕੂ ਕੌਮ ਹੈ, ਅਤੇ ਇੱਕ ਇਮਾਨਦਾਰ ਕਹਿ ਸਕਦੇ ਹਾਂ, ਜੋ ਵੀ ਸਿੱਖਾਂ ਨੇ ਇਤਿਹਾਸ ਦੇ ਵਿੱਚ ਕੀਤਾ, 21 ਸਿੱਖਾਂ ਨੇ 10,000 ਫੌਜ ਦਾ ਮੁਕਾਬਲਾ ਕੀਤਾ, ਅਤੇ ਹੋਰ ਇਹੋ ਜਿਹੀਆਂ ਬਹੁਤ ਹੀ ਜ਼ਿਆਦਾ ਇਸ਼ਾਨਾਮਤੀ ਇਤਿਹਾਸ ਸਿੱਖ ਆਉਂਦਾ, ਅਤੇ ਕਦੀ ਵੀ ਬਾਲੀਵੁੱਡ ਦੀ ਫਿਲਮ ਦੇ ਵਿੱਚ ਐਸਾ ਅਕਸ ਕਿਸੇ ਸਿੱਖ ਦਾ ਨਹੀਂ ਦਿਖਾਇਆ ਗਿਆ। ਈਵਨ ਕੋਈ ਵੀ ਕੋਈ ਸਿੱਖ ਧਰਮ ਦੇ ਉੱਤੇ ਵੀ ਕੋਈ ਫਿਲਮ ਬਣਦੀ ਹੈ, ਜਿਵੇਂ ਆਪਾਂ ਕੁਛ ਕੁ ਫਿਲਮਾਂ ਦੇ ਨਾਮ ਵੀ ਲੈ ਲੈਂਦੇ ਹਾਂ, ਸਨ ਆਫ ਸਰਦਾਰ, ਬੋਲੇ ਸੋ ਨਿਹਾਲ, ਕੁਛ ਐਸੀਆਂ ਫਿਲਮਾਂ ਵੀ ਬਾਲੀਵੁੱਡ ਨੇ ਬਣਾਈਆਂ, ਪਰ ਉਹਦੇ ਵਿੱਚ ਵੀ ਸਿੱਖਾਂ ਦਾ ਕਰਦਾਰ ਜਿਹੜਾ, ਸਿੰਘ ਇਜ਼ ਕਿੰਗ ਇੱਕ ਹੋਰ ਫਿਲਮ ਜੋ ਬਾਲੀਵੁੱਡ ਵੱਲੋਂ ਆਈ ਸੀ, ਕਾਫੀ ਸਾਡੇ ਲੋਕਾਂ ਨੇ ਪਸੰਦ ਵੀ ਕੀਤੀ ਹੈ, ਬਹੁਤ ਕੁਛ ਉਹਦੇ ਵਿੱਚ ਇਤਰਾਜ਼ਯੋਗ ਸੀ, ਅਤੇ ਇਹ ਫਿਲਮਾਂ ਦੇ ਵਿੱਚ ਵੀ ਜਿੱਥੇ ਮੇਨ ਲੀਡ ਦੇ ਉੱਤੇ ਇੱਕ ਸਿੱਖ ਨੂੰ ਲਿਆ ਗਿਆ ਹੋਵੇ, ਫਿਰ ਵੀ ਉਸ ਸ਼ਖਸੀਅਤ ਦੇ ਨਾਲ, ਇੱਕ ਸਿੱਖ ਦੇ ਕਿਰਦਾਰ ਦੇ ਨਾਲ ਨਿਆਂ ਨਾ ਕਰਨਾ ਬਹੁਤ ਵੱਡੀ ਕਹਿ ਸਕਦੇ ਹਾਂ ਕਿ ਇੱਕ ਭੁੱਲ, ਸਾਜ਼ਿਸ਼ ਜਾਂ ਜਾਣ ਬੁੱਝ ਕੇ ਇਹ ਸਾਰਾ ਕੁਛ ਕਰਨਾ ਇਹ ਬਣਦਾ। ਅਤੇ ਪਿਛਲੇ ਸਮੇਂ ਦੇ ਵਿੱਚ ਹਰ ਵਾਰ ਜਦੋਂ ਵੀ ਕੋਈ ਇਹੋ ਜਿਹੀ ਫਿਲਮ ਆਈ ਹੈ ਜਿਹਦੇ ਵਿੱਚ ਸਿੱਖ ਦਾ ਕਿਰਦਾਰ ਸੀ, ਸਿੱਖਾਂ ਨੂੰ ਇੱਕ ਜੋਕਰ ਦੇ ਤੌਰ ਦੇ ਉੱਤੇ ਜਿਹੜਾ ਪੇਸ਼ ਕੀਤਾ ਜਾਂਦਾ। ਦਿੱਲੀ ਦੇ ਵਿੱਚ ਇੱਕ ਸਰਵੇ ਕਰਵਾਇਆ ਗਿਆ ਕਿਸੇ ਚੈਨਲ ਵੱਲੋਂ, ਕਿਸੇ ਵੈਬ ਚੈਨਲ ਵੱਲੋਂ, ਜਦੋਂ ਉਹ ਲੋਕਾਂ ਕੋਲੋਂ ਨੌਜਵਾਨ ਮੁੰਡੇ ਕੁੜੀਆਂ ਦੇ ਕੋਲੋਂ ਪੁੱਛਦੇ ਆ ਕਿ ਤੁਸੀਂ ਜਦੋਂ ਸਿੱਖ ਜਦੋਂ ਸ਼ਬਦ ਸੁਣਦੇ ਹੋ ਜਾਂ ਆਪਣੇ ਸਾਹਮਣੇ ਕਿਸੇ ਸਿੱਖ ਨੂੰ ਦੇਖਦੇ ਹੋ ਤਾਂ ਤੁਹਾਡੇ ਸਾਹਮਣੇ ਤੁਹਾਡੇ ਦਿਮਾਗ ਦੇ ਵਿੱਚ ਤੁਹਾਡੇ ਦਿਲ ਦੇ ਵਿੱਚ ਕੀ ਆਉਂਦਾ। ਸੋ ਕਈਆਂ ਨੇ ਤਾਂ ਕਿਹਾ ਭੰਗੜਾ, ਕਈਆਂ ਨੇ ਜੋਕ, ਅਤੇ ਕਈਆਂ ਨੇ ਲਾਫਟਰ, ਜਿੱਦਾਂ ਆਪਾਂ ਕਹਿ ਲਈਏ ਕਿ ਇੱਕ ਸਾਨੂੰ ਹਸਾਉਣ ਵਾਲੇ। ਸੋ ਅਸਲ ਕਰਤਾਰ ਕੀ ਸੀ ਸਿੱਖਾਂ ਦਾ, ਉਹ ਸਾਰਾ ਕੁਛ ਭੁਲਾ ਦਿੱਤਾ, ਕਿਉਂਕਿ ਜਦੋਂ ਵੀ ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਹਾਂ ਕਿ ਇੱਕ ਮੀਡੀਆ ਇਹੋ ਜਿਹੀ ਚੀਜ਼ ਹੈ ਜੋ ਸਿੱਧਾ ਦਿਲਾਂ ਦੇ ਉੱਤੇ ਘਰ ਕਰਦਾ। ਅੱਜ ਜੋ ਪੰਜਾਬ ਦੇ ਵਿੱਚ ਗਾਇਕੀ ਨੇ ਸਾਡੀ ਨੌਜਵਾਨੀ ਦਾ ਕੀਤਾ, ਇਹ ਇੱਕ ਐਗਜ਼ਾਮਪਲ ਹੈ। ਅਤੇ ਉਸ ਤੋਂ ਬਾਅਦ ਆਪਾਂ ਬਾਲੀਵੁੱਡ ਦੀ ਗੱਲ ਕਰ ਲਈਏ ਤਾਂ ਬਾਲੀਵੁੱਡ ਬਹੁਤ ਵੱਡਾ ਪਲੇਟਫਾਰਮ ਹੈ, ਜਿੱਥੇ ਸਾਰੀ ਦੁਨੀਆ ਦੇ ਵਿੱਚ ਉਹ ਚੀਜ਼ ਜੋ ਬਣਾਉਂਦੇ ਆ, ਜੋ ਫਿਲਮ ਕੋਈ ਪ੍ਰੋਜੈਕਟ ਬਣਾਉਂਦੇ ਆ, ਸਾਰੀ ਦੁਨੀਆ ਦੇ ਵਿੱਚ ਜਾਂਦਾ। ਸੋ ਸਾਡੇ ਬੱਚੇ ਵੀ ਦੇਖਦੇ ਨੇ, ਜਿੱਥੇ ਹੋਰਨਾਂ ਕਮਿਊਨਿਟੀਆਂ ਦੇ ਵੀ ਦੇਖਦੇ ਨੇ ਉੱਥੇ ਸਾਡੇ ਵੀ ਦੇਖਦੇ ਨੇ। ਸੋ ਇੱਕ ਤਰ੍ਹਾਂ ਦੀ ਆਪਣੇ ਅੰਦਰ ਹੀ ਉਹ ਭਾਵਨਾ ਪੈਦਾ ਹੋ ਜਾਂਦੀ ਹੈ ਕਿ ਸ਼ਾਇਦ ਵਾਕਿਆ ਹੀ ਅਸੀਂ ਇਹ ਹੋਈਏ, ਪਰ ਅਸਲ ਦੇ ਵਿੱਚ ਸਿੱਖ ਹੈ ਕੀ ਸੀ ਇਹ ਕਿਸੇ ਵੀ ਫਿਲਮ ਦੇ ਵਿੱਚ ਅੱਜ ਤੱਕ ਦਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸੋ ਆ ਅਭਿਸ਼ੇਕ ਬੱਚਨ ਦੀ ਤੁਸੀਂ ਜੋ ਤਸਵੀਰ ਦੇਖੀ ਹੈ, ਉਸ ਤੋਂ ਬਾਅਦ ਹੋਰ ਗੱਲ ਕਰਦੇ ਹਾਂ, ਉਹ ਤੋਂ ਪਹਿਲਾਂ ਵੀ ਜੈਕਲਿਨ ਫਰਨੈਂਡਿਸ, ਉਹਨਾਂ ਦੀ ਇੱਕ ਫਿਲਮ ਆਈ ਹੈ, ਉਹਦੇ ਵਿੱਚ ਉਹਨਾਂ ਨੇ ਵੀ ਇੱਕ ਅਸ਼ਲੀਲ ਡਰੈਸ ਪਹਿਨੀ ਹੋਈ ਹੈ, ਉਹਦੇ ਵਿੱਚ ਕਹਿ ਸਕਦੇ ਹਾਂ ਪਹਿਰਾਵਾ ਉਹਨਾਂ ਦਾ ਬਿਲਕੁਲ ਅਸ਼ਲੀਲ ਹੈ, ਅਤੇ ਨਾਲ ਹੀ ਉਹਨਾਂ ਨੇ ਸ਼੍ਰੀ ਸਾਹਿਬ ਜਿਹੜੀ ਹੈ ਉਹ
पाई हुई है, उतारण की हुई है। सो यह जी गल्लां बार बार जद के असी यह गल कह दें कि इन्हों शायद ना पता लगता होवे, इन्हों नॉलेज ना होवे, पर पूरी आप कह सकते हैं भारत को आज़ादी दवाने दे विच 82% सिखा ने अपनियां कुरबानियां दित्तियां। तो होर भी जो कारनामे किए अज पूरी दुनिया सिखां दे धर्म बारे जानती है। इत्थे जदों समागम हुंदे ने बाहरलियां मुल्कां दे विच, जदों गोरे इन्हां दे काउंसलर जां MPs हुंदे आ, जां इत्थों तक कि प्रधानमंत्री राष्ट्रपति इन्हां मुल्कां दे आ के फतेह बुलाउंदे आ, ते फिर जिस भी समागम दे विच सिखां दे चो शिरकत करदे ने, सो फतेह तक उन्हां नूं याद हो गई है। तो साडे नाल ही रहण वाले सदियां तों इकट्ठे उत्थे रहण वाले जिहड़े धर्म हैगे आ उन्हां नूं सिखां दे ककारां बारे जां सिख धर्म बारे जानकारी क्यों नहीं हैगी? जेकर हैगी है तो बार बार इहो जिहियां भुल्लां क्यों कीतियां जांदियां? सो ये तस्वीर तुसीं स्क्रीन दे उत्ते भी देख रहे हो, इहदे विच भी उही सारा कुछ कीता होया, श्री साहब पहने हुई है, अश्लील पहरावा इहदे विच बनाया होया। सो अगली गल आपां करदे हां जी, अज उह सारियां जिहड़ियां जो भी होया ਉਹ ਤੁਹਾਡੇ ਸਾਹਮਣੇ ਰੱਖਣ ਦੀ ਜਿਹੜੀ ਹੈ ਕੋਸ਼ਿਸ਼ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕਰਾਂਗੇ। ਸੋ ਇਹ ਇੱਕ ਤਸਵੀਰ ਜੋ ਤੁਸੀਂ ਸਕਰੀਨ ਦੇ ਉੱਤੇ ਵੀ ਦੇਖ ਰਹੇ ਹੋ, ਮੈਂ ਚਾਹੂੰਗਾ ਸਕਰੀਨ ਦੇ ਉੱਤੇ ਵੀ ਇਹ ਤਸਵੀਰ ਦਿਖਾ ਦਿੱਤੀ ਜਾਵੇ। ਸਨ ਆਫ ਸਰਦਾਰ ਅਜੇ ਦੇਵਗਨ ਵੱਲੋਂ ਇੱਕ ਫਿਲਮ ਜਿਹੜੀ ਹੈ ਰਿਲੀਜ਼ ਕੀਤੀ ਗਈ ਸੀ। ਸੋ ਜਦੋਂ ਇਹਦਾ ਟ੍ਰੇਲਰ ਜਦੋਂ ਇਹਨਾਂ ਦਾ ਟ੍ਰੇਲਰ ਜਿਹੜਾ ਆਉਂਦਾ ਇਹਨਾਂ ਫਿਲਮਾਂ ਦਾ, ਤਾਂ ਸਿੱਖ ਕੌਮ ਭੋਲੇ ਅਨਭੋਲ ਹੋਣ ਕਰਕੇ ਬਹੁਤ ਖੁਸ਼ ਹੁੰਦੀ ਹੈ ਕਿ ਸ਼ਾਇਦ ਸਾਡੇ ਉੱਤੇ ਅੱਜ ਇੱਕ ਬਾਲੀਵੁੱਡ ਵੱਲੋਂ ਬਹੁਤ ਵਧੀਆ ਜੋ ਕਹੀਏ ਕਿ ਇੱਕ ਕਾਰਜ ਕੀਤਾ ਜਾ ਰਿਹਾ, ਸਾਡੇ ਉੱਤੇ ਫਿਲਮ ਬਣਾਈ ਜਾ ਰਹੀ ਹੈ। ਪਰ ਟ੍ਰੇਲਰ ਤੋਂ ਬਾਅਦ ਜਦੋਂ ਫਿਲਮ ਰਿਲੀਜ਼ ਹੁੰਦੀ ਹੈ, ਸਿਨੇਮਾ ਘਰਾਂ ਦੇ ਵਿੱਚ ਲੱਗਦੀ ਹੈ, ਫਿਰ ਜਾ ਕੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਸੋ ਪਗੜੀਧਾਰੀ ਦਸਤਾਰ ਬਣ ਕੇ ਇਹਦੇ ਵਿੱਚ ਇਸ ਐਕਟਰ ਨੇ, ਇਸ ਅਭਿਨੇਤਾ ਨੇ ਜੋ ਆਪਣੇ ਛਾਤੀ ਦੇ ਉੱਤੇ ਇੱਕ ਟੈਟੂ ਬਣਾਇਆ ਹੋਇਆ ਜੋ ਅੱਜ ਕੱਲ੍ਹ ਚੱਲਿਆ ਹੋਇਆ ਵਾਹਵਾ ਰਿਵਾਜ, ਸੋ ਇਹਦੇ ਵਿੱਚ ਸ਼ਿਵ ਸ਼ੰਕਰ ਯਾਨੀ ਕਿ ਮਹਾਦੇਵ ਜਿਹਨੂੰ ਇਹ ਕਹਿੰਦੇ ਨੇ, ਸੋ ਉਹਨਾਂ ਦਾ ਇੱਕ ਟੈਟੂ ਬਣਿਆ ਹੋਇਆ। ਪਰ ਸਿੱਖ ਪੰਥ, ਸਿੱਖ ਧਰਮ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਨੂੰ ਨਹੀਂ ਮੰਨਦਾ, ਇਹ ਸਾਰਿਆਂ ਨੂੰ ਗੱਲ ਦਾ ਪਤਾ ਹੈ। ਪਰ ਇਹਦੇ ਵਿੱਚ ਫਿਰ ਰਲਗੱਟ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ। ਇੱਥੇ ਆਪਾਂ ਇਹ ਗੱਲ ਕਹਿਣੀ, ਇਹਦੇ ਵਿੱਚ ਵਾਜਬ ਹੈ, ਕੋਈ ਵੀ ਦੋ ਰਾਏ ਨਹੀਂ, ਜਿੱਥੇ RSS ਇਹ ਕੰਮ ਕਰ ਰਹੀ ਹੈ ਸਿੱਖ ਧਰਮ ਨੂੰ ਆਪਣੇ ਵਿੱਚ ਰਲਗੱਟ ਕਰਨ ਦੀ ਕਿ ਹੌਲੀ ਹੌਲੀ ਸਿੱਖਾਂ ਨੂੰ ਆਪਣੇ ਵਿੱਚ ਰਲਾਇਆ ਜਾਵੇ। ਸੋ ਮੋਹਨ ਭਾਗਵਤ RSS ਦਾ ਮੁਖੀ ਇਹ ਕਾਫੀ ਵਾਰ ਆਪਣੀਆਂ ਸਟੇਜਾਂ ਤੋਂ ਕਹਿ ਚੁੱਕੇ ਆ ਕਿ ਸਿੱਖ ਧਰਮ ਹਿੰਦੂ ਧਰਮ ਦਾ ਹੀ ਇੱਕ ਅੰਗ ਹੈ। ਸੋ ਉਹ ਚੀਜ਼ਾਂ ਨੂੰ ਇਹ ਸਾਬਤ ਪਰੂਫ ਕਰਨ ਦੀਆਂ ਕੋਸ਼ਿਸ਼ਾਂ ਇਸ ਤਰ੍ਹਾਂ ਕਰਦੇ ਨੇ। ਸੋ ਇੱਕ ਸਿੱਖ ਕਿਰਦਾਰ ਦੇ ਵਿੱਚ ਟੈਟੂ ਜਿਹਾ ਬਣਾਇਆ ਹੋਵੇ, ਛਾਪਾ ਇਹੋ ਜਿਹਾ ਲਾਇਆ ਹੋਵੇ, ਅਤੇ ਬਹੁਤ ਹੀ ਇਹ ਵੀ ਇੱਕ ਕਹਿ ਸਕਦੇ ਹਾਂ ਕਿ ਇੱਕ ਸ਼ਰਮਨਾਕ ਗੱਲ ਉਹਨਾਂ ਲੋਕਾਂ ਵਾਸਤੇ ਹੈ ਜੋ ਸਭ ਤੋਂ ਪਹਿਲਾਂ ਇੱਕ ਜਦੋਂ ਸਕ੍ਰਿਪਟ ਤਿਆਰ ਹੁੰਦੀ ਉਹਦੇ ਵਿੱਚ ਦੇਖਿਆ ਜਾਂਦਾ ਕੌਣ ਕਿਹਨੂੰ ਇਸ ਫਿਲਮ ਦੇ ਵਿੱਚ ਲਿਆ ਜਾਣਾ। ਸੋ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ। ਉਹਦੇ ਤੋਂ ਬਾਅਦ ਖਾਸ ਗੱਲ ਇਹ ਹੁੰਦੀ ਹੈ, ਜਦੋਂ ਤੁਸੀਂ ਸਿੱਖ ਧਰਮ ਦੇ ਉੱਤੇ ਜਾਂ ਕਿਸੇ ਵੀ ਧਰਮ ਦੇ ਉੱਤੇ ਫਿਲਮ ਬਣਾਉਂਦੇ ਹੋ, ਤਾਂ ਉਹ ਖਾਸ ਗੱਲ ਹੁੰਦੀ ਹੈ, ਉਸ ਧਰਮ ਬਾਰੇ ਪੂਰਾ ਪਹਿਲਾਂ ਪੜ੍ਹਿਆ ਲਿਖਿਆ ਜਾਂਦਾ ਕੀ ਉਹਨਾਂ ਦਾ ਇਤਿਹਾਸ ਹੈ, ਕੀ ਉਹਨਾਂ ਨੂੰ ਜਿਹੜੀਆਂ ਕੁਰਹਿਤਾਂ ਨੇ, ਕੀ ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਹੈ, ਕੀ ਫੋਲੋ ਕਰਦੇ ਨੇ ਉਹ। ਸੋ ਉਸ ਤੋਂ ਬਾਅਦ ਹੀ ਉਸ 'ਤੇ ਫਿਲਮ ਬਣਦੀ ਹੈ। ਪਰ ਜੇਕਰ ਬਾਲੀਵੁੱਡ ਨੂੰ ਇਹ ਸਾਰੀਆਂ ਚੀਜ਼ਾਂ ਦਾ ਗਿਆਨ ਹੈਗਾ, ਤਾਂ ਫਿਰ ਕਿਉਂ ਵਾਰ ਵਾਰ ਇਹੋ ਜਿਹੀਆਂ ਗਲਤੀਆਂ ਕੀਤੀਆਂ ਜਾਂਦੀਆਂ? ਸੋ ਇੱਕ ਤਾਂ ਇਹ ਹੋ ਗਈ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਅਗਲੀ ਗੱਲ। ਸੋ ਇਹ ਇੱਕ ਤਸਵੀਰ ਜਿਹੜੀ ਸਾਡੇ ਕੋਲ ਹੋਰ ਪਹੁੰਚੀ ਹੈ, ਇਹਦੇ ਵਿੱਚ ਵੀ ਇੱਕ ਬਾਲੀਵੁੱਡ ਦੀ ਕਿਸੇ ਗਾਣੇ ਦਾ ਫਿਲਮਾਂਕਣ ਕੀਤਾ ਗਿਆ। ਪਿੱਛੇ ਕੇਸਰੀ ਦਸਤਾਰਾਂ ਉਹਨਾਂ ਬਈਆਂ ਨੂੰ ਬਣਾਈਆਂ ਗਈਆਂ ਨੇ ਜਿਹੜੇ ਕਿ ਜਿਹਨਾਂ ਦਾ ਸਿੱਖੀ ਦੇ ਨਾਲ ਨੇੜੇ ਤੇੜੇ ਦਾ ਵੀ ਵਾਸਤਾ ਨਹੀਂ। ਸੋ ਜੇਕਰ ਤੁਸੀਂ ਇੱਕ ਆਮ ਇਨਸਾਨ ਜੋ ਸਾਨੂੰ ਸ਼ੁਰੂ ਤੋਂ ਘਰ ਤੋਂ ਕਹਿ ਲਈਏ ਸਕੂਲਾਂ ਦੇ ਵਿੱਚ ਐਜੂਕੇਸ਼ਨ ਮਿਲਦੀ ਹੈ ਕਿ ਕਿਸੇ ਵੀ ਧਰਮ ਦਾ ਆਪਾਂ ਬੇਅਦਬੀ ਨਹੀਂ ਕਰਨੀ, ਸੋ ਜਿਵੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਇਹ ਕਹਿੰਦੇ ਹੁੰਦੇ ਸੀ, ਸਾਡਾ ਕਿਸੇ ਵੀ ਧਰਮ ਦੇ ਨਾਲ ਕੋਈ ਵੀ ਲਾਗ ਡਾਟ ਨਹੀਂ ਹੈਗੀ, ਸਾਨੂੰ ਸਾਰੇ ਧਰਮ ਇੱਕੋ ਜਿਹੇ ਨੇ। ਸੋ ਜੇਕਰ ਉਹ ਚੀਜ਼ਾਂ ਹੈਗੀਆਂ, ਜੇਕਰ ਸਿੱਖ ਇਹ ਗੱਲ ਨੂੰ ਮੰਨਦੇ ਨੇ, ਤਾਂ ਫਿਰ ਬਾਲੀਵੁੱਡ ਦੇ ਵਿੱਚ ਆਹ ਚੀਜ਼ਾਂ ਬਣਾਉਣੀਆਂ ਕਿਉਂ ਜ਼ਰੂਰੀ ਪੈ ਗਈਆਂ? ਸਿੱਖ ਧਰਮ, ਸਿੱਖ ਪੰਥ ਕਦੀ ਕਿਸੇ ਬਾਰੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਲਿਖਦਾ, ਨਾ ਹੀ ਕਿਸੇ ਗੁਰਦੁਆਰੇ ਦੀਆਂ ਸਟੇਜਾਂ ਦੇ ਉੱਤੋਂ ਇਹੋ ਜਿਹੀਆਂ ਗੱਲਾਂ ਬਾਤਾਂ ਕਹੀਆਂ ਜਾਂਦੀਆਂ ਜੋ ਕੂੜ ਫੈਲਾਉਂਦੀਆਂ ਹੋਣ, ਕਿਸੇ ਧਰਮ ਦੇ ਖਿਲਾਫ਼ ਉਹ ਗੱਲਾਂ ਹੋਣ, ਫਿਰ ਸਿੱਖ ਧਰਮ ਦੇ ਨਾਲ ਕਿਉਂ ਇਹੋ ਜਿਹੀ ਛੇੜਛਾੜ ਕੀਤੀ ਜਾਂਦੀ ਹੈ? ਆਖਰ ਕਿਉਂ ਅੱਜ ਲੋੜ ਪੈ ਗਈ ਕਿ ਸਿੱਖਾਂ ਨੂੰ ਇੱਕ ਪੀਸਫੁੱਲ ਕੌਮ ਜਿਹਨੂੰ ਆਪਾਂ ਕਹਿੰਦੇ ਹਾਂ, ਜ਼ਿਆਦਾਤਰ ਆਪਾਂ ਇਹੀ ਕਹਿੰਦੇ ਇੱਕ ਪੀਸਫੁੱਲ ਕੌਮ, ਪਰ ਇੱਕ ਯੋਧੇ ਲੜਾਕੂ ਸ਼ੂਰਵੀਰ ਵਾਰੀਅਰ ਸੀਗੇ ਸਿੱਖ, ਅਤੇ ਅੱਜ ਜੇ ਆਪਾਂ ਪੀਸਫੁੱਲ ਵੀ ਕਹਿ ਸਕਦੇ ਹਾਂ ਤਾਂ ਠੀਕ ਆ, ਪਰ ਫਿਰ ਕਿਉਂ ਛੇੜਛਾੜ ਕੀਤੀ ਜਾਂਦੀ ਹੈ? ਪੂਰੀ ਦੁਨੀਆ ਦੇ ਵਿੱਚ ਸਿੱਖ ਵੱਸਦੇ ਨੇ, ਜਦੋਂ ਵੀ ਇਹੋ ਜਿਹੀਆਂ ਕੋਈ ਗੱਲਾਂ ਬਾਤਾਂ ਹੁੰਦੀਆਂ ਤਾਂ ਉਹ ਜਿਹੜਾ ਸਾਰਾ ਕੁਛ ਸਾਹਮਣੇ ਆ ਜਾਂਦਾ।
ਸੋ ਅਗਲੀ ਇੱਕ ਵੀਡੀਓ ਕਲਿੱਪ ਹੈਗੀ ਹੈ ਸਾਡੇ ਕੋਲ ਜਿਹ 'ਚ ਅਰਸ਼ਦ ਵਾਰਸੀ ਜਾਂ ਹੋਰ ਜਿਹੜੇ ਉਹਦੇ ਵਿੱਚ ਅਭਿਨੇਤਾ ਔਰ ਫਿਲਮ 'ਚ ਹੈਗੇ ਆ, ਸੋ ਉਹਨਾਂ ਨੇ ਵੀ ਇੱਕ ਇਹੋ ਜਿਹੀ ਘਿਣਾਉਣੀ ਹਰਕਤ ਆਪਣੀ ਫਿਲਮ ਦੇ ਵਿੱਚ ਕੀਤੀ ਹੈ। ਇੱਕ ਸਿੱਖ ਦਾ ਜਿਹੜਾ ਕਿਰਦਾਰ ਬਣਾਇਆ ਹੋਇਆ ਅਰਸ਼ਦ ਵਾਰਸੀ ਵੱਲੋਂ, ਅਤੇ ਬਹੁਤ ਹੀ ਨਿੰਦਣਯੋਗ ਅਸੀਂ ਉਹਨੂੰ ਕਹਿ ਸਕਦੇ ਹਾਂ, ਇੱਕ ਜੋਕਰ ਦੇ ਰੂਪ ਦੇ ਵਿੱਚ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ, ਸੋ ਉਸੇ ਤਰ੍ਹਾਂ ਪੇਸ਼ ਕੀਤਾ ਗਿਆ। ਉਸ ਤੋਂ ਬਾਅਦ ਕਰਤੂਤ ਜੋ ਕੀਤੀ ਗਈ ਹੈ ਉਹ ਤੁਹਾਨੂੰ ਇਸ ਵੀਡੀਓ ਕਲਿੱਪ ਦੇ ਵਿੱਚ ਦਿਖਾਉਂਦੇ ਹਾਂ। ਸੋ ਚੱਲਦੇ ਹਾਂ ਇਸ ਵੀਡੀਓ ਕਲਿੱਪ ਵੱਲ, ਫਿਰ ਗੱਲਬਾਤ ਤੁਹਾਡੇ ਨਾਲ ਇਸੇ ਤਰ੍ਹਾਂ ਜਾਰੀ ਰੱਖਾਂਗੇ। सरदार हो, सरदार भी सर जी, जॉब तुम्हारे जॉब की ये क्वालिफिकेशन है चोरी। एक क्लिप तुसी देखिया, मेरा ख्याल है कि जल्दी जल्दी दे विच वो गल्लां बातां शायद आप जी नूं ना सुनिया होण। मैं चाहूँगा ये क्लिप आपां एक बार फिर रिपीट करिए क्योंकि बहुत जरूरी है सानू इन्हां गल्लां तों सावधान होना। आखिर इस क्लिप दे विच की जरूरी है आप जी जरूर देखो, देखण वाली किहड़ी गल है, क्यों इहनूं बार बार आपां लाउण दी दिखाण दी कोशिश कर रहे हैं, इहदे विच की दिखाण दी कोशिश कीती गई है, किहड़ियां किहड़ियां गल्लां इहदे विच हैगियां एक छोटे जिहे क्लिप दे विच। सो मैं तुहाडे नाल बाद विच शेयर करदा, पहलां एक बार ये फिर देखो ਇਹ ਕਲਿੱਪ ਤੇ ਫਿਰ ਗੱਲਬਾਤ ਇਸੇ ਤਰ੍ਹਾਂ ਅੱਗੇ ਤੋਰਦੇ ਆ ਜੀ। ਸਰਦਾਰ ਹੋ, ਸਰਦਾਰ ਵੀ ਸਰ ਜੀ, ਜੋਬ ਤੁਹਾਡੇ ਜੋਬ ਕੀ ਇਹ ਕੁਆਲੀਫਿਕੇਸ਼ਨ ਹੈ ਚੋਰੀ। सरदार हो, सरदार भी सर जी, जॉब तुम्हारे जॉब की ये क्वालिफिकेशन है चोरी। सरदार हो, सरदार भी सर जी, जॉब तुम्हारे जॉब की ये क्वालिफिकेशन है ਚੋਰੀ। ਸੋ ਆਪ ਜੀ ਨੇ ਦੇਖਿਆ ਇਹ ਕਲਿੱਪ ਦੁਬਾਰਾ ਕਿਉਂ ਦਿਖਾਇਆ ਗਿਆ, ਮੈਂ ਆਪ ਜੀ ਨੂੰ ਦੱਸਦਾ। ਇੱਕ ਤਾਂ ਇਹਦੇ ਵਿੱਚ ਜੋ ਨਾਮ ਦੀ ਵਰਤੋਂ ਕੀਤੀ ਗਈ ਹੈ ਸਿੰਘ ਤੋਂ ਪਹਿਲਾਂ, ਉਹ ਸ਼ਬਦ ਬੋਲਣੇ ਵੀ ਵਾਜਬ ਨਹੀਂ ਪਰ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਸੋ ਇਸ ਤਰ੍ਹਾਂ ਦਾ ਇੱਕ ਨਾਮ ਰੱਖਿਆ ਗਿਆ ਇੱਕ ਸਿੰਘ ਦਾ। ਸੋ ਸਭ ਤੋਂ ਪਹਿਲਾਂ ਜਿਹੜੀ ਇਹ ਹਰਕਤ ਕੀਤੀ ਗਈ ਹੈ ਕਰਤੂਤ ਕੀਤੀ ਗਈ ਹੈ, ਉਸ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਜਦੋਂ ਉਹਨੂੰ ਦਰਵਾਜ਼ੇ 'ਚੋਂ ਬਾਹਰ ਕੱਢ ਦਿੰਦਾ ਤਾਂ ਉਹਦੀ ਘੜੀ ਨਹੀਂ ਹੁੰਦੀ ਹੱਥ ਦੇ ਉੱਤੇ ਦੂਸਰੇ ਅਭਿਨੇਤਾ ਜਾਣੀ ਕਿ ਸੰਜੇ ਦੱਤ ਦੀ, ਅਤੇ ਉਹਨੂੰ ਇਹ ਮਹਿਸੂਸ ਹੁੰਦਾ ਕਿ ਉਹਨੇ ਮੇਰੀ ਘੜੀ ਲਾ ਲਈ ਹੈ। ਜਦੋਂ ਉਹ ਦਰਵਾਜ਼ਾ ਖੋਲ੍ਹਦਾ ਤਾਂ ਉਹਨੂੰ ਘੜੀ ਦਿਖਾਉਂਦਾ ਅਤੇ ਨਾਲ ਇਹ ਗੱਲ ਕਹਿੰਦਾ ਕਿ ਸਰਦਾਰ ਹਾਂ ਮੈਂ। ਸੋ ਇੱਕ ਤਾਂ ਦਿਖਾਇਆ ਗਿਆ ਸਿੱਖਾਂ ਦਾ ਕਿਰਦਾਰ, ਪਹਿਲਾਂ ਉਹਦੀ ਸ਼ਕਲ ਦੇਖ ਲਓ ਕੀ ਉਹਦਾ ਹੁਲੀਆ ਬਣਿਆ ਹੋਇਆ, ਉਸ ਤੋਂ ਬਾਅਦ ਉਹਦਾ ਨਾਮ ਦੇਖ ਲਓ, ਤੀਸਰੀ ਗੱਲ ਜਿਹੜੀ ਦੇਖ ਲਓ ਕਿ ਇੱਕ ਸਿੱਖ ਨੂੰ ਚੋਰ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਹੇਰਾ ਫੇਰੀਆਂ ਕਰਨ ਵਾਲੇ ਜਾਂ ਕਹਿ ਸਕਦੇ ਹਾਂ ਤੁਹਾਡਾ ਸਮਾਨ, ਤੁਸੀਂ ਮਤਲਬ ਸਿੱਖਾਂ ਦੇ ਕੋਲ ਵੀ ਨਾ ਬੈਠੋ ਕਿਉਂਕਿ ਉਹ ਇਸ ਤਰ੍ਹਾਂ ਵੀ ਕਰ ਸਕਦੇ ਨੇ। ਸੋ ਆਹ ਚੀਜ਼ ਇੱਕ ਛੋਟੇ ਜਿਹੇ ਕਲਿੱਪ ਦੇ ਵਿੱਚ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿੱਥੋਂ ਤੱਕ ਬਾਲੀਵੁੱਡ ਮਾਰ ਕਰਦਾ। ਅਸੀਂ ਬਹੁਤ ਕਹਿ ਲਈਏ ਪੰਜਾਬ ਤੋਂ ਵੀ ਵੱਡੀ ਇਨਕਮ ਹੁੰਦੀ ਹੈ ਬਾਲੀਵੁੱਡ ਨੂੰ, ਥੀਏਟਰਸ ਸਿਨੇਮਾ ਘਰ ਭਰ ਜਾਂਦੇ ਨੇ ਜਦੋਂ ਇਹਨਾਂ ਦੀਆਂ ਕੋਈ ਫਿਲਮਾਂ ਰਿਲੀਜ਼ ਹੁੰਦੀਆਂ। ਇਹ ਗੱਲ ਆਪਾਂ ਨੂੰ ਅੱਜ ਸਾਰਿਆਂ ਨੂੰ ਚੱਕਣੀ ਚਾਹੀਦੀ ਹੈ ਕਿ ਇਹ ਜੋ ਵੀ ਹੁੰਦਾ ਆਪਾਂ ਇੱਕ ਗੱਲ ਹੋਰ ਜਿਹੜੀ ਇਹਦੇ ਵਿੱਚ ਕਰਨੀ ਬਹੁਤ ਜ਼ਰੂਰੀ ਬਣਦੀ ਹੈ। ਅੱਜ ਬਾਲੀਵੁੱਡ ਇਹ ਪੰਜਾਬੀ ਸੰਗੀਤ ਨੂੰ ਲੈ ਕੇ ਜਾਂ ਇੱਕ ਅੱਧਾ ਸਿੱਖ ਕਿਰਦਾਰ ਨੂੰ ਰੱਖ ਕੇ ਤਾਂ ਬਹੁਤ ਖੁਸ਼ ਹੈ ਕਿਉਂਕਿ ਉਹਨਾਂ ਨੂੰ ਕਮਾਈ ਬਹੁਤ ਹੋ ਰਹੀ ਉਹਦੇ ਤੋਂ, ਸਿੱਖ ਵਰਲਡਵਾਈਡ ਵੱਸਦੇ ਨੇ। ਜਦੋਂ ਸਾਡੇ ਸਿੱਖ, ਸਾਡੀ ਭੋਲੀ ਕੌਮ, ਮੈਂ ਇਹੀ ਗੱਲ ਕਹੂੰਗਾ ਕਿ ਸਾਡੇ ਲੋਕ ਭੋਲੇ ਨੇ ਜਿਹੜੇ ਆ ਚੀਜ਼ਾਂ ਦੀ ਜਿਹੜਾ ਧਿਆਨ ਨਹੀਂ ਕਰਦੇ। ਜਦੋਂ ਵਿਦੇਸ਼ਾਂ ਦੇ ਵਿੱਚ ਸਾਨੂੰ ਇਹ ਟ੍ਰੇਲਰ ਇਹਨਾਂ ਫਿਲਮਾਂ ਦੇ ਪਹੁੰਚਦੇ ਨੇ ਉਹਦੇ ਵਿੱਚ ਜਦੋਂ ਆਪਾਂ ਇੱਕ ਦੇਖ ਲੈਂਦੇ ਹਾਂ ਇੱਕ ਸਰਦਾਰ ਇੱਕ ਪੱਗ ਵਾਲਾ, ਤਾਂ ਆਪਾਂ ਨੂੰ ਇਹ ਹੁੰਦਾ ਕਿ ਫਿਲਮ ਦੇਖਣ ਜ਼ਰੂਰ ਜਾਣਾ ਕਿਉਂਕਿ ਇਹਦੇ ਵਿੱਚ ਸਰਦਾਰ ਹੈ। ਅਸੀਂ ਖੁਸ਼ ਹੁੰਦੇ ਹਾਂ ਕਿ ਬਾਲੀਵੁੱਡ ਨੇ ਸਾਡੇ ਵਾਸਤੇ ਆਹ ਕੁਛ ਕੀਤਾ, ਇੱਕ ਫਿਲਮ ਦੇ ਵਿੱਚ ਸਾਡੇ ਇੱਕ ਕਹਿ ਲਈਏ ਸਿੱਖ ਨੂੰ ਲਿਆ, ਪਰ ਅਸੀਂ ਉਹ ਜਦੋਂ ਫਿਲਮ ਦੇਖਣ ਜਾਂਦੇ ਹਾਂ ਉਹਦੇ ਵਿੱਚ ਹੁੰਦਾ ਹੀ ਕੁਛ ਹੋਰ ਹੈ, ਦਿਖਾਇਆ ਕੁਛ ਹੋਰ ਹੁੰਦਾ। ਉਸ ਤੋਂ ਬਾਅਦ ਜੇ ਤੁਸੀਂ ਜਾਣਦੇ ਹੋ ਤਾਂ ਇਸ ਇਹੋ ਜਿਹੇ ਰੋਲ ਜਿਹੜੇ ਹੁੰਦੇ ਆ ਅਰਸ਼ਦ ਵਾਰਸੀ ਵਰਗੇ ਇਹੋ ਜਿਹੇ ਰੋਲ ਤੁਹਾਨੂੰ ਦੇਖਣ ਨੂੰ ਉੱਥੇ ਮਿਲਦੇ ਆ। ਸੋ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਨੇ। ਅੱਜ ਬਾਲੀਵੁੱਡ ਜੇ ਕਮਾਈ ਕਰ ਰਿਹਾ ਤਾਂ ਬਹੁਤ ਵੱਡੀ ਉਹਦੇ ਵਿੱਚ ਜਿਹੜੀ ਹੈਗੀ ਹੈ ਸਿੱਖਾਂ ਦਾ ਆਪਣਾ ਸਿੱਖ ਕੌਮ ਦਾ ਵਿੱਚ ਹੱਥ ਜਾਂ ਕਹਿ ਸਕਦੇ ਹੈਗਾ ਉਹਨਾਂ ਦੀਆਂ ਫਿਲਮਾਂ ਨੂੰ ਹਿੱਟ ਕਰਨ ਦੇ ਵਿੱਚ।
ਇਹ ਚੀਜ਼ਾਂ ਲਗਾਤਾਰ ਚੱਲਦੀਆਂ ਆ ਰਹੀਆਂ ਬੀਤੇ ਸਮੇਂ ਤੋਂ, ਕਾਫੀ 10 ਸਾਲ ਤੋਂ ਜਦੋਂ ਤੋਂ ਆਪਾਂ ਹੋਸ਼ ਸੰਭਾਲੀ ਹੈ ਉਦੋਂ ਤੋਂ ਇਹੀ ਸੋਚਦੇ ਆ ਰਹੇ ਸੀ ਕਿ ਅੱਜ ਕੋਈ ਬਾਲੀਵੁੱਡ ਇਹੋ ਜਿਹੀ ਫਿਲਮ ਬਣਾਵੇ ਜਿਹਦੇ ਵਿੱਚ ਅਸਲੀ ਸਿੱਖ ਦਾ ਕਿਰਦਾਰ ਦੱਸੇ, ਪਰ ਅੱਜ ਤੱਕ ਉਹ ਦਿਨ ਤਾਂ ਆਇਆ ਨਹੀਂ। ਪਰ ਜੋਕਰ ਜਾਂ ਇੱਕ ਤੁਸੀਂ ਦੇਖੋ ਬਾਹਰਲੀਆਂ ਸਟੇਟਾਂ ਦੇ ਵਿੱਚ ਜਿਹੜੇ ਸਾਡੇ ਵੀਰ ਜਾਂਦੇ ਆ, ਜਾਂ ਤੁਸੀਂ ਵੀ ਬਾਹਰਲੀਆਂ ਸਟੇਟਾਂ ਦੇ ਵਿੱਚ ਰਹਿੰਦੇ ਹੋਵੋਗੇ ਭਾਰਤ ਦੀਆਂ 'ਚ, ਤੁਸੀਂ ਉਹਨਾਂ ਜਦੋਂ ਉਸ ਪਾਸੇ ਜਾਂਦੇ ਹੋ ਤੁਹਾਨੂੰ ਦਸਤਾਰ ਵਿੱਚ ਦੇਖ ਕੇ, ਤੁਹਾਨੂੰ ਪੱਗ ਦੇ ਵਿੱਚ ਦੇਖ ਕੇ ਉਹਨਾਂ ਨੂੰ ਅੱਗੋਂ ਉਹ ਕੀ ਕਹਿੰਦੇ ਨੇ, ਬੱਲੇ ਬੱਲੇ। ਸੋ ਇੱਕ ਲਫ਼ਜ਼ ਇਹ ਇਹਨਾਂ ਦੇ ਮੂੰਹ ਦੇ ਉੱਤੇ ਉਹਨਾਂ ਨੇ ਇਹ ਬਿਠਾ ਲਿਆ, ਚਾੜ੍ਹ ਦਿੱਤਾ ਸਾਡੀਆਂ ਦਿਲਾਂ ਦੇ ਉੱਤੇ, ਜਿਹੜੇ ਹਰ ਇੱਕ ਦੇ ਇਹ ਬਣਾ ਦਿੱਤਾ ਕਿ ਇਹ ਨੱਚਣ ਟੱਪਣ ਵਾਲੇ ਲੋਕ ਨੇ, ਭੰਗੜੇ ਵਾਲੇ ਲੋਕ ਨੇ। ਸੋ ਇਹਨਾਂ ਦੇ ਵਿੱਚ ਉਹ ਕੋਈ ਗੱਲਬਾਤ ਹੈ ਨਹੀਂ, ਪਰ ਅਸਲ ਕਿਰਦਾਰ ਕੀ ਸੀ ਕਿ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛਡਾ ਕੇ ਉਹਨਾਂ ਫੌਜਾਂ ਦੇ ਕੋਲੋਂ ਵਾਪਸ ਘਰੋਂ ਘਰੀ ਲੈ ਕੇ ਆਉਂਦੇ ਰਹੇ ਆ। ਸੋ ਇਹੋ ਜਿਹਾ ਕਿਰਦਾਰ ਸਿੱਖਾਂ ਦਾ, 21 ਜਣਿਆਂ ਨੇ ਜਿਹੜੀ ਸਾਰਾ ਗੜੀ ਦੀ ਜਿਹੜੀ ਜੰਗ 10,000 ਫੌਜ ਦਾ ਮੁਕਾਬਲਾ ਕੀਤਾ। ਸੋ ਉਸ ਤੋਂ ਬਾਅਦ ਸਾਡੇ ਗੁਰੂ ਸਾਹਿਬਾਨਾਂ ਨੇ ਜੋ ਜੋ ਕੀਤਾ, ਕਿੱਥੇ ਦਿੱਲੀ ਜਾ ਕੇ ਸੀਸ ਕਟਾਇਆ ਜਾਂ ਹੋਰ ਆਪਾਂ ਬਹੁਤ ਉਦਾਹਰਣਾਂ ਨੇ। ਸੋ ਅੱਜ ਅਸਲ ਦੇ ਵਿੱਚ ਜੇ ਬਾਲੀਵੁੱਡ ਚਾਹੁੰਦਾ ਕੋਈ ਸਿੱਖਾਂ ਦੇ ਵਾਸਤੇ ਕਰਨਾ, ਤਾਂ ਉਹ ਕਿਰਦਾਰ ਪੇਸ਼ ਕਰੋ ਜੋ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਸਿੱਖ ਨੇ। ਕੀ ਨੇ ਸਰਦਾਰ ਹਰਜੀਤ ਸਿੰਘ ਸੱਜਣ, ਕੈਨੇਡਾ ਦੀ ਡਿਫੈਂਸ ਜੋ ਸੰਭਾਲ ਰਹੇ ਨੇ। ਕੈਨੇਡਾ ਕੋਈ ਮਾੜਾ ਮੋਟਾ ਮੁਲਕ ਨਹੀਂ, ਦੁਨੀਆ ਦਾ ਸਭ ਤੋਂ ਪੀਸਫੁੱਲ ਜਾਂ ਕਹਿ ਲਈਏ ਖੁਸ਼ ਮੁਲਕ ਜਾਂ ਵੱਡਾ ਮੁਲਕ ਕਹਿ ਸਕਦੇ ਹਾਂ। ਸੋ ਇੱਕ ਅਮੀਰ ਮੁਲਕ ਵੀ ਉਹਨੂੰ ਕਹਿ ਸਕਦੇ ਹਾਂ। ਉਹਦੀ ਡਿਫੈਂਸ ਦੀ ਜ਼ਿੰਮੇਵਾਰੀ ਕੈਨੇਡੀਅਨ ਲੋਕਾਂ ਨੇ, ਉਹਨਾਂ ਗੋਰੇ ਲੋਕਾਂ ਨੇ ਸਰਦਾਰ ਹਰਜੀਤ ਸਿੰਘ ਸੱਜਣ ਨੂੰ ਦੇ ਦਿੱਤੀ ਹੈ। ਸੋ ਇੱਕ ਇਹੋ ਜਿਹਾ ਕਿਰਦਾਰ ਸਿੱਖਾਂ ਦਾ ਚਾਹੀਦਾ ਜੇਕਰ ਬਾਲੀਵੁੱਡ ਚਾਹੁੰਦਾ ਕਿ ਵਾਕਿਆ ਹੀ ਸਿੱਖਾਂ ਵਾਸਤੇ ਕੁਛ ਕਰਨਾ। ਮਲੇਸ਼ੀਆ ਦੇ ਵਿੱਚ ਪੁਲਿਸ ਮੁਖੀ ਉਹ ਸਾਡੇ ਇੱਕ ਸਿੰਘ ਸਾਹਿਬ ਨੇ, ਸੋ ਉਹ ਕਿਰਦਾਰ ਚਾਹੀਦੇ ਨੇ। ਉਸ ਤੋਂ ਬਾਅਦ UK ਦੇ ਵਿੱਚ ਆਪਾਂ ਗੱਲ ਕਰਦੇ ਹਾਂ, MPs ਤੱਕ ਸਾਡੇ ਇੱਥੇ ਸਿੱਖ ਬਣ ਚੁੱਕੇ ਆ। ਸੋ ਇਹ ਕਿਰਦਾਰ ਨੇ ਸਿੱਖਾਂ ਦੇ, ਅਸਲ ਦੇ ਵਿੱਚ ਸਿੱਖ ਕੀ ਨੇ ਉਹ ਦਿਖਾਉਣ ਦੀ ਕੋਸ਼ਿਸ਼ ਬਿਲਕੁਲ ਨਹੀਂ ਕਰਦੇ। ਸੋ ਇੱਕ ਗੱਲ ਤਾਂ ਇਹ ਵੀ ਗੱਲ ਹੈਗੀ ਹੈ ਕਿ ਕੈਨੇਡਾ ਦੇ ਵਿੱਚ ਜਿਹੜੇ 7 ਸਿੱਖ ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਨੇ, ਕਿਸੇ ਵੀ ਇੰਡੀਅਨ ਚੈਨਲ ਦੇ ਉੱਤੇ ਉਹਨਾਂ ਦੀ ਕੋਈ ਜਿਹੜੀ ਹੈ ਹੱਲਾਸ਼ੇਰੀ ਨਹੀਂ ਦਿੱਤੀ ਗਈ, ਉਹਨਾਂ ਬਾਰੇ ਕੋਈ ਵੀ ਜਿਹੜੇ ਹੈਗੇ 4 ਸ਼ਬਦ ਇੱਜ਼ਤ ਦੇ ਨਹੀਂ ਬੋਲੇ ਗਏ। ਸੋ ਇੱਥੋਂ ਤੱਕ ਇਹੋ ਜਿਹਾ ਕਿਹਾ ਗਿਆ ਕਿ ਉਹ ਇਹਨਾਂ ਲੋਕਾਂ ਨੂੰ, ਇਹ ਅੱਤਵਾਦੀ ਲੋਕਾਂ ਨੂੰ ਕਿਉਂ ਸੌਂਪ ਦਿੱਤੀ ਕੈਨੇਡਾ ਦੀ ਡਿਫੈਂਸ ਜਾਂ ਮਿਨਿਸਟਰੀ ਦੇ ਵਿੱਚ ਕਿਉਂ ਲਏ ਗਏ। ਇਹੋ ਜਿਹੇ ਕਮੈਂਟਸ ਸੋਸ਼ਲ ਮੀਡੀਆ ਦੇ ਉੱਤੇ ਵੇਖਣ ਨੂੰ ਮਿਲੇ ਆ, ਜਦਕਿ ਚਾਹੀਦਾ ਇਹ ਸੀ ਕਿ ਸਾਡੇ ਇੱਥੋਂ ਗਏ ਲੋਕ ਜਿਹੜੇ ਪੰਜਾਬ ਦੇ ਨਾਲ ਸੰਬੰਧ ਰੱਖਣ ਵਾਲੇ ਜਾਂ ਸਿੱਖ ਧਰਮ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਆ, ਉਹ ਬਾਹਰਲਿਆਂ ਮੁਲਕਾਂ 'ਚ ਜਾ ਕੇ ਤਰੱਕੀ ਕਰ ਰਹੇ ਨੇ। ਸੋ ਇਹ ਦੱਸਣ ਦੀ ਬਜਾਏ ਅਸੀਂ ਫਿਲਮਾਂ ਦੇ ਵਿੱਚ ਕੀ ਦਿਖਾਉਣਾ ਸ਼ੁਰੂ ਕਰ ਦਿੱਤਾ ਆਪਣੇ ਲੋਕਾਂ ਨੂੰ। ਸੋ ਉਸ ਤੋਂ ਬਾਅਦ ਚੱਲਦੇ ਹਾਂ ਹੋਰ ਜਿਹੜੀ ਸਾਡੇ ਕੋਲ ਤਸਵੀਰ ਹੈ। ਸੋ ਇਹ ਆਪਾਂ ਦਿਖਾ ਚੁੱਕੇ ਹਾਂ, ਇੱਕ ਗੱਲ ਇਹਦੇ ਬਾਰੇ ਵੀ ਬਹੁਤ ਜ਼ਰੂਰੀ ਕਰਨੀ ਬਣਦੀ ਹੈ ਅੱਜ। ਇਹ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਵੀ ਦੇਖੋਗੇ ਅਤੇ ਇੱਥੇ ਵੀ ਦੇਖ ਰਹੇ ਹੋ ਮੇਰੇ ਬੈਕ ਸਾਈਡ ਦੇ ਉੱਤੇ, santabatta.com। ਅੱਜ ਮੈਂ ਸਿੱਧੀ ਗੱਲ ਕਰੂੰਗਾ, ਇਹਦੇ ਵਿੱਚ ਕੋਈ ਵੀ ਲੁਕਾ ਨਹੀਂ ਹੈਗਾ। ਛੋਟੇ ਹੁੰਦਿਆਂ ਤੋਂ ਸੁਣਦੇ ਆਏ ਹਾਂ santabatta ਇੱਕ ਸ਼ਬਦ ਆਪਾਂ ਸੁਣਦੇ ਰਹੇ, ਅਤੇ ਸਾਡੇ ਇੱਥੋਂ ਤੱਕ ਕਿ ਸਾਡੇ ਬੱਚੇ ਵੀ ਇਹ ਸ਼ਬਦ ਕਹਿਣ ਲੱਗ ਪਏ santabatta ਜੋਕਸ। ਇਹ ਚੁਟਕਲਿਆਂ ਦੇ ਵਿੱਚ santabatta ਇਹ ਚੀਜ਼ਾਂ ਜਿਹੜੀਆਂ ਮੈਨਸ਼ਨ ਕੀਤੀਆਂ ਜਾਂਦੀਆਂ, ਕਿੱਥੋਂ ਆਇਆ ਇਹ santabatta, ਯਾਨੀ ਕਿ ਸਤਵੰਤ ਸਿੰਘ, ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ, ਉਹਨਾਂ ਦੋਨਾਂ ਵੱਡੇ ਸ਼ਹੀਦ ਸਿੱਖ ਕੌਮ ਦੇ ਜਿਹੜੇ ਸੂਰਵੀਰ ਜਿਨ੍ਹਾਂ ਨੇ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦਾ ਬਦਲਾ ਲਿਆ ਸੀ, ਸੋ ਉਹਨਾਂ ਨੂੰ santabatta ਬਣਾ ਕੇ ਪੇਸ਼ ਕਰ ਦਿੱਤਾ। ਸੋ ਕਿੱਡੀ ਵੱਡੀ ਚਾਲ ਹੈ। ਉਸ ਤੋਂ ਬਾਅਦ ਇਸ ਨਾਮ ਦੇ ਥੱਲੇ ਇੱਕ ਵੈਬਸਾਈਟ ਵੀ ਚੱਲਦੀ ਹੈ, ਉਹ ਵੈਬਸਾਈਟ ਅੱਜ ਤੱਕ ਜਿਹੜੇ ਜੋਕ santabatta ਦੇ ਬਣਾ ਰਹੀ ਹੈ। ਕਦੀ ਆਪਾਂ ਉਹਦੇ ਬਾਰੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਅਸੀਂ ਖੁਦ ਜਦੋਂ ਹੁਣ ਵੀ ਗੱਲ ਹੈ ਆਪਾਂ ਇਹ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਕਿ ਸਿੱਖਾਂ ਦੇ ਉੱਤੇ ਜੋਕ ਬਣਦੇ ਨੇ, ਚੁਟਕਲੇ ਬਣਦੇ ਨੇ, ਪਰ ਫਿਰ ਵੀ ਸਾਡੇ ਕਈ ਸਿੱਖ ਭੈਣ ਭਰਾ ਜਿਹੜੇ ਭੁੱਲੜ ਹੈਗੇ ਆ, ਉਹ ਹਜੇ ਵੀ ਉਹ ਸ਼ੇਅਰ ਕਰੀ ਜਾ ਰਹੇ, ਵਟਸਐਪ ਦੇ ਉੱਤੇ ਪੋਸਟਾਂ ਪਾਈ ਜਾ ਰਹੀਆਂ, ਫੇਸਬੁੱਕ ਦੇ ਉੱਤੇ ਪੋਸਟਾਂ ਪਾਈਆਂ ਜਾ ਰਹੀਆਂ, ਜਿਹਦੇ ਵਿੱਚ ਉਹਨਾਂ ਨੇ ਖੁਦ ਲਿਖਿਆ ਹੁੰਦਾ santabatta ਦੇ ਜੋਕਸ। ਸੋ ਇਸ ਤਰ੍ਹਾਂ ਦਾ ਕੰਮ ਅਸੀਂ ਖੁਦ ਕਰ ਰਹੇ ਹਾਂ, ਅਤੇ ਫਿਰ ਉਹ ਕਿਉਂ ਨਾ ਕਰਨ। ਇੱਥੇ ਆਪਣੇ ਆਪ ਦੇ ਵਿੱਚ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਦੀ ਵੀ ਬਹੁਤ ਲੋੜ ਹੈ। ਸੋ ਉਹ ਤੋਂ ਬਾਅਦ ਇਹ ਫਿਲਮ ਵੀ ਇਹਦੇ ਉੱਤੇ ਆ ਗਈ, santabatta ਪ੍ਰਾਈਵੇਟ ਲਿਮਿਟਡ। ਸੋ ਇਹ ਪਿਛਲੇ ਸਾਲਾਂ ਦੇ ਵਿੱਚ ਇਹ ਫਿਲਮ ਰਿਲੀਜ਼ ਵੀ ਕੀਤੀ ਗਈ ਹੈ, ਜੋ ਸ਼ਾਇਦ ਚੱਲੀ ਹੋਵੇ ਜਾਂ ਨਾ, ਪਰ ਇਹ ਇੱਕ ਰਿਲੀਜ਼ ਕਰ ਦਿੱਤੀ ਗਈ ਹੈ। ਸੋ ਉਸ ਤੋਂ ਬਾਅਦ ਅਗਲੀ ਤਸਵੀਰ ਸਾਡੇ ਕੋਲ ਹੈਗੀ ਹੈ। ਸੋ ਇਹ ਤਸਵੀਰ ਮੈਂ ਤੁਹਾਨੂੰ ਦਿਖਾਉਣਾ ਹੈ ਰਾਣੀ ਮੁਖਰਜੀ, ਇਹ ਵੀ ਪ੍ਰਸਿੱਧ ਇੱਕ ਅਦਾਕਾਰਾ ਬਾਲੀਵੁੱਡ ਦੀ। ਇਹਦਾ ਸਰੂਪ ਦੇਖੋ, ਕਦੇ ਵੀ ਕਿਸੇ ਸਿੱਖ ਕੁੜੀ ਨੇ ਇਸ ਰੂਪ ਦੇ ਵਿੱਚ ਸਾਹਮਣੇ ਜਾਂ ਤੁਸੀਂ ਕਿਤੇ ਬਾਹਰ ਬਾਜ਼ਾਰਾਂ ਦੇ ਵਿੱਚ ਜਾਂ ਕਿਤੇ ਏਅਰਪੋਰਟ, ਕਿਤੇ ਰੇਲਵੇ ਸਟੇਸ਼ਨ ਜਾਂ ਗਲੀਆਂ ਸੜਕਾਂ ਦੇ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਕਦੇ ਕਿਸੇ ਸਿੱਖ ਕੁੜੀ ਨੇ ਇਹ ਸਰੂਪ ਬਣਾਇਆ? ਇੱਕ ਸਵਾਲ ਪੈਦਾ ਹੁੰਦਾ, ਇਹ ਕਿਉਂ ਆਖਰ ਕੀਤਾ ਜਾਂਦਾ? ਕਿਸੇ ਸਿੱਖ ਕੁੜੀ ਦਾ ਇਹ ਸਰੂਪ ਹੈਗਾ? ਇਸ ਤਰ੍ਹਾਂ ਦਾ ਸਰੂਪ ਬਣਾ ਕੇ ਕਦੀ ਕੋਈ ਕੁੜੀ ਬਾਹਰ ਗਈ ਹੈ? ਇਹ ਫੋਟੋ ਜੀ, ਬਿਲਕੁਲ ਬਿਲਕੁਲ, ਇਹ ਸਾਰੀਆਂ ਗੱਲਾਂ
ਇਹ ਸਾਰੀਆਂ ਗੱਲਾਂ ਸਾਨੂੰ ਅੱਜ ਸੋਚਣ ਦੀ ਕਿਉਂ ਲੋੜ ਪੈ ਗਈ ਹੈ? ਅਸੀਂ ਬਿਲਕੁਲ ਦੇਖਦੇ ਹਾਂ ਜੋ ਸਾਡੇ ਆਲੇ ਦੁਆਲੇ ਹੁੰਦਾ, ਅਸੀਂ ਖੁਸ਼ ਹੋ ਜਾਂਦੇ ਹਾਂ ਕਿ ਵਾਕਿਆ ਹੀ ਇੱਕ ਸਿੱਖ ਦਾ ਕਿਰਦਾਰ ਹੈ, ਉਹ ਤੋਂ ਬਾਅਦ ਉਹ ਹੱਸ ਰਿਹਾ, ਉਹਦੇ ਵਿੱਚ ਹਸਾ ਰਿਹਾ ਦੂਸਰਿਆਂ ਨੂੰ, ਤਾਂ ਬੜੇ ਵਧੀਆ ਕੰਮ ਕਰ ਰਹੇ ਨੇ। ਪਰ ਅਸਲ ਦੇ ਵਿੱਚ ਅਸੀਂ ਉਹ ਕਿਰਦਾਰ ਉਹਨਾਂ ਸਾਰੇ ਸਾਡੇ ਸ਼ੂਰਵੀਰ ਯੋਧੇ ਜਿਹੜੇ ਆ, ਉਹ ਸ਼ਹੀਦ ਸਾਡੇ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਬੇਅਦਬੀ ਖੁਦ ਕਰ ਰਹੇ ਹਾਂ ਜਦੋਂ ਅਸੀਂ ਇਹਨੂੰ ਅੱਗੇ ਲਗਾਤਾਰ ਵਧਣ ਦਿੰਦੇ ਹਾਂ। ਸੋ ਉਸ ਤੋਂ ਪਹਿਲਾਂ ਇੱਕ ਫਿਲਮ ਸੈਫ ਅਲੀ ਖਾਨ ਵੱਲੋਂ ਵੀ ਆਈ ਸੀਗੀ, ਜਿਹਦੀ ਸ਼੍ਰੋਮਣੀ ਕਮੇਟੀ ਨੇ ਨੋਟਿਸ ਲਿਆ, ਉਸ ਤੋਂ ਬਾਅਦ ਉਹ ਫਿਲਮ ਨੂੰ ਸ਼ਾਇਦ ਬੰਦ ਕਰ ਦਿੱਤਾ ਗਿਆ ਹੋਵੇ, ਪਰ ਮੈਂ ਉਹਦੇ ਬਾਰੇ ਜਿਹੜਾ ਬਿਲਕੁਲ ਸ਼ੋਰ ਨਹੀਂ ਹੈਗਾ ਕਿ ਉਹ ਫਿਲਮ ਬਾਰੇ ਕੀ ਹੋਇਆ। ਸੋ ਇਹ ਇੱਕ ਗੱਲ ਜਿਹੜੀ ਦੁਬਾਰਾ ਕਰਨੀ ਬਣਦੀ ਹੈ ਇੱਕ ਇਸ ਫਿਲਮ ਦੀ, ਇਹ ਫਿਲਮ ਬਾਰੇ ਵੀ ਮੈਂ ਜ਼ਰੂਰ ਗੱਲਬਾਤ ਅੱਜ ਕਰਨੀ ਹੈ ਕਿਉਂਕਿ ਅੱਜ ਪ੍ਰੋਗਰਾਮ ਉਸ ਤਰ੍ਹਾਂ ਦਾ ਚੱਲ ਰਿਹਾ। ਇਹ ਫਿਲਮ ਤੁਸੀਂ ਵੀ ਦੇਖੀ ਹੋਏਗੀ। ਅੱਜ ਬੇਨਤੀ ਇੱਕ ਮੈਂ ਇਹ ਕਰਦਾ ਸੀ ਕਿਸੇ ਪ੍ਰਮੋਟ ਨਹੀਂ ਕਰਨਾ, ਖਾਸ ਕਰਕੇ ਕਿ ਆਹ ਫਿਲਮ ਦੇ ਵਿੱਚ ਇੱਦਾਂ ਹੋਇਆ ਸੀ, ਸੋ ਉਹਨੂੰ ਆਪਾਂ ਦੁਬਾਰਾ ਦੇਖੀਏ। ਇੱਥੋਂ ਤੱਕ ਕਿ ਤੁਹਾਨੂੰ ਬਾਈਕਾਟ ਕਰਨਾ ਚਾਹੀਦਾ। ਇਹ ਮੇਰੇ ਕਹਿਣ ਦੇ ਉੱਤੇ ਅੱਜ ਜੇ ਅਸੀਂ ਇੱਥੇ ਬੈਠੇ ਪ੍ਰੋਗਰਾਮ ਕਰ ਰਹੇ ਹਾਂ ਕਿ ਤੁਸੀਂ ਇਹ ਫਿਲਮ ਦੇਖਣ ਜਾਓ, ਬਿਲਕੁਲ ਨਹੀਂ ਚਾਹੀਦਾ ਸਾਨੂੰ ਇਹਨੂੰ ਫਿਲਮ ਨੂੰ ਇਹਨਾਂ ਫਿਲਮਾਂ ਨੂੰ ਦੁਬਾਰਾ ਦੇਖਣਾ। ਇਹ ਫਿਲਮ ਦੇ ਵਿੱਚ, ਇਹ ਫਿਲਮ ਦਾ ਨਾਂ ਹੈਗਾ ਜਬ ਵੀ ਮੈਟ। ਇਹ ਫਿਲਮ ਜਦੋਂ ਆਈ ਅਸੀਂ ਬਹੁਤ ਖੁਸ਼ ਹੋਏ, ਪੰਜਾਬੀਆਂ ਦੇ ਉੱਤੇ ਫਿਲਮ ਬਣਾਈ ਹੈ, ਪੰਜਾਬ ਦੇ ਵਿੱਚ ਇਹ ਸਾਰੇ ਸਾਡੇ ਆਲੇ ਦੁਆਲੇ ਪੰਜਾਬ ਦਾ ਮਾਹੌਲ ਸੀ, ਸੋ ਬੜਾ ਖੁਸ਼ ਹੋਏ। ਵਿਦੇਸ਼ਾਂ ਦੇ ਵਿੱਚ ਵੀ ਇਹ ਫਿਲਮ ਚੱਲੀ ਹੈ। ਕਰੀਨਾ ਕਪੂਰ ਇੱਕ ਸਿੱਖ ਘਰਾਣੇ ਦੇ ਨਾਲ ਸੰਬੰਧਿਤ ਲੜਕੀ ਇਹਦੇ ਵਿੱਚ ਦਿਖਾਈ ਗਈ ਹੈ। ਸੋ ਇਹ ਇੱਕ ਟ੍ਰੇਨ ਦੇ ਵਿੱਚ ਚੜ੍ਹਨ ਵੇਲਿਆਂ ਦਾ ਇਹ ਸਕਰੀਨਸ਼ਾਟਸ ਤਸਵੀਰ ਹੈਗੀ ਹੈ ਸਾਡੇ ਕੋਲ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਾਬਾ ਨਾਨਕ ਜਾਂ ਕਹਿ ਲਈਏ 10 ਗੁਰੂ ਸਾਹਿਬਾਨਾਂ ਦੀ ਤਸਵੀਰ ਨਾਲ ਰੱਖੀ ਹੋਈ ਹੈ। ਅੱਜ ਤੱਕ ਇਹ ਵੀ ਤੁਸੀਂ ਕਦੀ ਵੇਖਿਆ, ਜਾਂ ਮੈਂ ਜਿਵੇਂ ਪਹਿਲਾਂ ਸਵਾਲ ਕੀਤਾ ਕਿ ਕਦੀ ਵੀ ਸਾਡਾ ਕੋਈ ਸਿੱਖ ਭਰਾ ਭੈਣ ਜਦੋਂ ਸਫ਼ਰ ਕਰਦੀ ਹੈ ਤਾਂ ਐਡੀ ਵੱਡੇ ਸਾਈਜ਼ ਦੀ ਇੱਕ ਗੁਰੂ ਸਾਹਿਬਾਨਾਂ ਦੀ ਫੋਟੋ ਅਸੀਂ ਨਾਲ ਰੱਖਦੇ ਹਾਂ? ਸੋਚਣ ਵਾਲੀ ਗੱਲ, ਅਸੀਂ ਕਦੀ ਵੀ ਇਹਦਾ ਨਾਲ ਨਹੀਂ ਰੱਖਦੇ। ਸੋ ਸਾਡੇ ਦਿਲਾਂ ਦੇ ਵਿੱਚ ਨੇ ਗੁਰੂ ਸਾਹਿਬਾਨ, ਅਸੀਂ ਐਡੀਆਂ ਵੱਡੀਆਂ ਤਸਵੀਰਾਂ ਨਾਲ ਕਦੇ ਰੇਲਵੇ ਦੇ ਵਿੱਚ, ਬੱਸਾਂ ਦੇ ਵਿੱਚ ਸਫ਼ਰ ਕਰਦੇ ਹਾਂ, ਅਸੀਂ ਹਵਾਈ ਜਹਾਜ਼ਾਂ ਦੇ ਵਿੱਚ ਸਫ਼ਰ ਕਰਦੇ ਹਾਂ, ਕਦੀ ਅਸੀਂ ਆਪਣੇ ਗੁਰੂਆਂ ਦੀਆਂ ਵੱਡੀਆਂ ਤਸਵੀਰਾਂ ਨਾਲ ਰੱਖੀਆਂ? ਸੋ ਇਹਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼, ਸ਼ੁਰੂ ਦੇ ਵਿੱਚ ਇੱਥੋਂ ਐਂਟਰੀ ਹੁੰਦੀ ਹੈ ਕਰੀਨਾ ਕਪੂਰ ਦੀ, ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਇੱਕ ਸਿੱਖ ਬੀਬੀ ਹੈ, ਸੋ ਆਪਣੇ ਧਰਮ ਨੂੰ ਬਹੁਤ ਪਿਆਰ ਕਰਦੀ ਹੈ। ਇੱਥੇ ਹੀ ਬਸ ਨਹੀਂ, ਇਹ ਸ਼ੁਰੂਆਤ ਹੈ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਇਸ ਫਿਲਮ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੇਖੀ ਉਹਨਾਂ ਨੂੰ ਯਾਦ ਆ ਜਾਣਾ, ਇੱਕ ਕਰੈਕਟਰਲੈਸ ਕੁੜੀ ਦਿਖਾਈ ਗਈ ਹੈ ਇਹਦੇ ਵਿੱਚ, ਬਿਲਕੁਲ ਵੀ ਕਿਰਦਾਰ ਜਿਹਦਾ ਨਹੀਂ ਹੈਗਾ। ਸੋ ਇਹਦੇ ਵਿੱਚ ਕਰੀਨਾ ਕਪੂਰ ਦੇ ਜੋ ਸੰਬੰਧ ਲੋਕਾਂ ਦੇ ਨਾਲ ਸੀਗੇ, ਜੋ ਹੋਰ ਮੁੰਡਿਆਂ ਦੇ ਨਾਲ ਇਹਦੇ ਵਿੱਚ ਸੰਬੰਧ ਦੱਸੇ ਗਏ, ਨਾਲੋਂ ਨਾਲ ਇਹ ਗੱਲ ਨੂੰ ਇਹ ਪ੍ਰਮੋਟ ਕੀਤਾ ਗਿਆ ਕਿ ਇਹ ਸਿੱਖ ਜਿਹੜੀ ਫੈਮਿਲੀ ਤੋਂ ਬਿਲੋਂਗ ਕਰਦੀ ਹੈ, ਕਿਸੇ ਪੰਜਾਬ ਦੇ ਸ਼ਹਿਰ ਤੋਂ ਹੈ, ਅਤੇ ਇਹਨੂੰ ਇੱਕ ਝੱਲੀ ਸ਼ਦੈਣ ਬਣਾ ਕੇ ਪੇਸ਼ ਕੀਤਾ ਗਿਆ ਜਿਹਦੇ ਨਾਲ ਸਰੀਰਕ ਸ਼ੋਸ਼ਣ ਹੁੰਦਾ, ਸੋ ਉਸ ਤੋਂ ਬਾਅਦ ਉਹ ਸੁਧਰ ਜਾਂਦੀ ਹੈ, ਉਹਨੂੰ ਕੋਈ ਦੂਸਰਾ ਨੌਜਵਾਨ ਲੱਭ ਜਾਂਦਾ, ਉਸ ਤੋਂ ਬਾਅਦ ਤੀਸਰਾ ਲੱਭ ਜਾਂਦਾ। ਸੋ ਇਹੋ ਜਿਹਾ ਕਿਰਦਾਰ ਇਸ ਲੜਕੀ ਦਾ ਪੇਸ਼ ਕੀਤਾ ਗਿਆ, ਇੱਕ ਸਿੱਖਾਂ ਦੀ ਲੜਕੀ ਦਾ। ਉਸ ਤੋਂ ਬਾਅਦ ਇਹ ਜੋ ਵਰਡਿੰਗ ਵਿੱਚ ਬੋਲੀ ਜਾਂਦੀ ਹੈ ਬਾਰ ਬਾਰ ਇਹਦੇ ਮੂੰਹੋਂ ਕਿ ਮੈਂ ਤਾਂ ਘਰੋਂ ਭੱਜ ਕੇ ਹੀ ਵਿਆਹ ਕਰਾਉਣਾ, ਸੋ ਮੇਰੀ ਭੈਣ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਸੀ ਅਤੇ ਮੈਂ ਵੀ ਇਸੇ ਤਰ੍ਹਾਂ ਕਰਨਾ। ਪੂਰੀ ਪੰਜਾਬੀਅਤ ਦੇ ਉੱਤੇ ਇਹ ਧੱਬਾ ਇਹ ਫਿਲਮਾਂ ਨੇ ਜੋ ਇਸ ਤਰ੍ਹਾਂ ਦੀਆਂ ਬਣਾਈਆਂ ਜਾਂਦੀਆਂ। ਸੋ ਇਹ ਵਰਡਿੰਗ ਜਾਂ ਉਸ ਤੋਂ ਬਾਅਦ ਜੋ ਸ਼ਰਾਬ ਦਾ ਮਾਹੌਲ ਇਹ ਦਿਖਾਇਆ ਜਾਂਦਾ ਇਹਨਾਂ ਦੇ ਘਰਾਂ ਦੇ ਵਿੱਚ, ਜਦੋਂ ਇਹ ਫਿਲਮ ਦੇ ਵਿੱਚ ਤੁਸੀਂ ਸਾਰਾ ਕੁਝ ਦੇਖਿਆ ਹੋਣਾ ਕਿਵੇਂ ਹਾਸੋਹੀਣਾ ਮਾਹੌਲ ਸਿੱਖ ਬਜ਼ੁਰਗਾਂ ਦੀ ਜਿਹੜੀ ਹੈ ਬੇਅਦਬੀ ਇਹਦੇ ਵਿੱਚ ਕੀਤੀ ਗਈ ਹੈ, ਜਿਹੜੇ ਇਹਨਾਂ ਦੇ ਬਜ਼ੁਰਗ ਬਣੇ ਹੁੰਦੇ ਆ। ਸੋ ਉਸ ਤੋਂ ਬਾਅਦ ਇਹ ਘਰੋਂ ਭੱਜ ਵੀ ਜਾਂਦੇ ਨੇ ਜਿਵੇਂ ਇਹ ਬਾਰ ਬਾਰ ਕਹਿੰਦੇ। ਸੋ ਇਸ ਤਰ੍ਹਾਂ ਦਾ ਇਹ ਸਾਰਾ ਕੁਝ ਵਰਤਾਰਾ ਜਿਹੜਾ ਕੀਤਾ ਜਾਂਦਾ। ਸੋ ਇਸ ਤਰ੍ਹਾਂ ਹੀ ਇੱਕ ਫਿਲਮ ਆਈ ਸੀ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ ਦਾ ਜੈਕਾਰਾ ਜਦੋਂ ਅਸੀਂ ਲਾਉਂਦੇ ਹਾਂ ਪੂਰੀ ਦੁਨੀਆ ਦੇ ਵਿੱਚ, ਜਦੋਂ ਜਾਹੋ ਜਲਾਲ ਦੇ ਵਿੱਚ ਪੂਰਾ ਖਾਲਸਾ ਹੁੰਦਾ, ਸਿੱਖ ਕੌਮ ਹੁੰਦੀ ਹੈ, ਜਦੋਂ ਕੋਈ ਚੜ੍ਹਦੀ ਕਲਾ ਵਾਲੀ ਗੱਲ ਹੁੰਦੀ ਹੈ ਤਾਂ ਬੋਲੇ ਸੋ ਨਿਹਾਲ ਜੈਕਾਰਾ ਲਾਇਆ ਜਾਂਦਾ। ਉਸ ਫਿਲਮ ਦਾ ਨਾਮ ਤਾਂ ਰੱਖਿਆ ਗਿਆ ਬੋਲੇ ਸੋ ਨਿਹਾਲ। ਸੋ ਇੱਕ ਧਾਰਮਿਕ ਰੰਗਤ, ਧਾਰਮਿਕ ਸ਼ਬਦ ਇਸਤੇਮਾਲ ਕੀਤੇ ਗਏ ਉਸ ਫਿਲਮ ਦੇ ਵਿੱਚ। ਅਸੀਂ ਵੀ ਬਹੁਤ ਖੁਸ਼ ਹੋਏ ਕਿ ਸਨੀ ਦਿਓਲ ਜੋ ਇੱਕ ਸਿੱਖ ਦੇ ਕਰੈਕਟਰ ਦੇ ਵਿੱਚ ਆ ਰਿਹਾ, ਪਰ ਸਾਰੀ ਹੀ ਫਿਲਮ ਦੇ ਵਿੱਚ ਅਸ਼ਲੀਲਤਾ ਫੈਲਾਈ ਗਈ ਹੈ। ਕੋਈ ਵੀ ਐਸੀ ਗੱਲ ਜੋ ਵਾਕਿਆ ਹੀ ਸਿੱਖੀ ਨੂੰ ਪ੍ਰਮੋਟ ਕਰਦੀ ਹੋਏ ਬਿਲਕੁਲ ਨਹੀਂ ਮਿਲੀ। ਕਿਉਂ ਜਿਹੜੇ ਸਨੀ ਦਿਓਲ ਦੇ ਘਸੁੰਨ ਮੁੱਕੇ ਤਾਂ ਹਰ ਇੱਕ ਫਿਲਮ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇ ਜਾਂਦੇ ਸੀ, ਉਹ ਕੋਈ ਵੱਡੀ ਗੱਲ ਨਹੀਂ, ਪਰ ਸਾਰੀ ਹੀ ਫਿਲਮ ਦੇ ਵਿੱਚ ਅਸ਼ਲੀਲ ਪਹਿਰਾਵੇ ਵਾਲੀਆਂ ਲੜਕੀਆਂ ਸਨੀ ਦਿਓਲ ਦੇ ਨਾਲ ਹੁੰਦੀਆਂ। ਸੋ ਇਸ ਤਰ੍ਹਾਂ ਦਾ ਇਹ ਸਾਰੀ ਫਿਲਮ ਦੇ ਵਿੱਚ ਕਰੈਕਟਰ ਦਿਖਾਇਆ ਗਿਆ। ਉਸ ਤੋਂ ਬਾਅਦ ਇਸ ਨੂੰ ਵੀ ਇੱਕ ਕਹਿ ਲਈਏ ਕਿ ਥੋੜ੍ਹਾ ਦਿਮਾਗੋਂ ਪੈਦਲ ਕਰੈਕਟਰ ਦਿਖਾਇਆ ਗਿਆ ਇਸ ਫਿਲਮ ਦੇ ਵਿੱਚ ਬੋਲੇ ਸੋ ਨਿਹਾਲ ਦੇ ਵਿੱਚ। ਅਸਲ ਦੇ ਵਿੱਚ ਸਿੱਖ ਇੰਟੈਲੀਜੈਂਟ ਕਿੰਨੇ ਨੇ, ਕੀ ਉਹਨਾਂ ਨੇ ਕਾਢਾਂ ਕੱਢੀਆਂ, ਕਿੱਥੋਂ ਤੱਕ ਅੱਜ ਪਹੁੰਚ ਚੁੱਕੇ ਹਾਂ, ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਆਪ ਜੀ ਨੂੰ, ਦੁਬਾਰਾ ਜਿਹੜਾ ਰਿਪੀਟ ਕਰਨ ਦੀ ਕੋਈ ਗੱਲ ਨਹੀਂ ਬਣਦੀ। ਸੋ ਉਹ ਚੀਜ਼ਾਂ ਕਿੱਥੇ ਗਈਆਂ? ਆਪਾਂ ਨੂੰ ਬਾਲੀਵੁੱਡ ਤੋਂ ਬੜੀਆਂ ਆਸਾਂ ਹੁੰਦੀਆਂ ਕਿ ਆਹ ਕਰਨਗੇ ਉਹ ਕਰਨਗੇ, ਅੱਜ ਤੋਂ ਬੰਦ ਜੇ ਆਪਾਂ ਕਹੀਏ ਕਿ ਇਹ ਜਿਸ ਕਰਕੇ ਅੱਜ ਇਹ ਪ੍ਰੋਗਰਾਮ ਜਿਹੜਾ ਮੈਂ ਉਲੀਕਿਆ, ਅੱਜ ਜੋ ਤਾਜ਼ਾ ਉਹ ਪੋਸਟਰ ਜ਼ੀਰੋ ਫਿਲਮ ਦਾ ਰਿਲੀਜ਼ ਕੀਤਾ ਗਿਆ, ਜਿਹਦੇ ਵਿੱਚ ਸ਼ਾਹਰੁਖ ਖਾਨ ਨੇ ਇੱਕ ਕਿਰਪਾਨ ਜਾਣੀ ਕਿ ਸ਼੍ਰੀ ਸਾਹਿਬ ਪਾਈ ਹੋਈ ਹੈ।
ਸੋ ਉਹਦੇ ਉੱਤੇ ਖਾਸ ਮੇਰਾ ਇਹ ਮਕਸਦ ਹੈਗਾ ਕਿ ਆਪਾਂ ਇਹ ਤੁਹਾਡੇ ਤੱਕ ਗੱਲ ਪਹੁੰਚਾਈਏ। ਹੁਣ ਤੱਕ ਕਾਫੀ ਦਿਨ ਇਹਨੂੰ ਪੋਸਟਰ ਨੂੰ ਰਿਲੀਜ਼ ਹੋਣ ਨੂੰ ਹੋ ਗਿਆ, ਮੇ ਬੀ ਹਫ਼ਤਾ ਹੋ ਗਿਆ ਹੋਵੇ, ਪਰ ਕਿਸੇ ਵੀ ਜਥੇਬੰਦੀ ਨੇ, ਹਾਂ ਇੱਕ ਮਨਜਿੰਦਰ ਸਿੰਘ ਸਿਰਸਾ ਦਿੱਲੀ ਤੋਂ, ਉਹਨਾਂ ਨੇ ਐਫ ਆਈ ਆਰ ਜ਼ਰੂਰ ਇਹਦੇ ਵਿਰੋਧ ਦੇ ਵਿੱਚ ਜਿਹੜੀ ਹੈ ਦਰਜ ਕਰਵਾਈ ਹੈ। ਸੋ ਹੋਰ ਕਿਸੇ ਵੀ ਜਥੇਬੰਦੀ ਨੇ ਅੱਜ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ, ਕਿਸੇ ਮੀਡੀਆ ਨੇ ਇਹ ਗੱਲ ਸਾਡੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਚਾਹੂੰਗਾ ਇਸ ਪ੍ਰੋਗਰਾਮ ਦੇ ਜ਼ਰੀਏ, ਅਕਾਲ ਚੈਨਲ ਦੇ ਜ਼ਰੀਏ, ਆਪਾਂ ਇੱਕ ਲਹਿਰ ਬਣਾ ਦਈਏ, ਲਹਿਰ ਬਣਾਈਏ ਕਿ ਇਹ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਉਹ ਪੋਸਟਰ ਵੀ ਬਿਲਕੁਲ ਬੰਦ ਹੋਵੇ, ਉਹਨੂੰ ਦੁਬਾਰਾ ਜਿਹੜਾ ਆ ਰਿਲੀਜ਼ ਨਾ ਕੀਤਾ ਜਾਵੇ, ਉਹਨੂੰ ਬਿਲਕੁਲ ਹੀ ਡਿਲੀਟ ਕਰ ਦਿੱਤਾ ਜਾਵੇ, ਅਤੇ ਉਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਰ ਵਾਰ ਨਾ ਹੋਣ। ਸੋ ਉਸ ਤੋਂ ਬਾਅਦ ਮੈਂ ਦਿਖਾਉਣ ਦੀ ਆਪ ਜੀ ਨੂੰ ਕੋਸ਼ਿਸ਼ ਕਰਾਂਗਾ ਕੁਛ ਹੋਰ ਚੀਜ਼ਾਂ, ਜਿਵੇਂ ਕਿ ਇਹ ਫਿਲਮ ਦੇ ਵਿੱਚ ਆਪ ਜੀ ਦੇ ਨਾਲ ਸੰਤਾ ਬੰਤਾ ਦੀ ਵੀ ਆਪਾਂ ਗੱਲ ਕਰ ਚੁੱਕੇ ਹਾਂ। ਸੋ ਇੱਕ ਆਹ ਘਿਨਾਉਣੀ ਹਰਕਤ ਜਿਹਦੇ ਬਾਰੇ ਮੈਂ ਦੁਬਾਰਾ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ, ਸੋ ਇਹ ਵੀ ਕਰਦੇ ਹਾਂ। ਸੋ ਇੱਕ ਆ ਅਕਸ਼ੇ ਕੁਮਾਰ ਦੀ ਆਪਾਂ ਗੱਲ ਕਰਦੇ ਹਾਂ ਜੀ, ਇਸ ਤਸਵੀਰ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਸੋ ਇਹ ਇੱਕ ਤਸਵੀਰ ਹੈ, ਇਹਦੇ ਵਿੱਚ ਇੱਕ ਰੈਡੀਮੇਡ ਟੋਪੀ ਲੈ ਕੇ ਉਹਨੂੰ ਅਕਸ਼ੇ ਕੁਮਾਰ ਨੇ ਸਾਰੀ ਫਿਲਮ ਦੇ ਵਿੱਚ, ਅਤੇ ਇਸ ਫਿਲਮ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਜਿੰਨੇ ਵੀ ਇਹਦੇ ਨਾਲ ਸਿੱਖ ਕਰੈਕਟਰ ਸੀ, ਕੋਈ ਤਾਂ ਅੰਨਾ, ਕੋਈ ਬੋਲਾ, ਕੋਈ ਪਾਗਲ, ਕੋਈ ਸ਼ਰਾਬੀ, ਅਤੇ ਜਾਂ ਕੋਈ ਉਹ ਵੈਸੇ ਹੀ ਕਹਿ ਲਈਏ ਕਿ ਇੱਕ ਬਜ਼ੁਰਗ ਨੂੰ ਸਿਰਫ ਇੱਕ ਛੋਟੀ ਜਿਹੀ ਪਟਕੀ ਬਣਾ ਕੇ ਪੇਸ਼ ਕੀਤਾ ਗਿਆ ਇਹਨਾਂ ਦੀ ਸਾਰੀ ਫਿਲਮ ਦੇ ਵਿੱਚ। ਸੋ ਇਹ ਕਰੈਕਟਰ ਨੂੰ ਕਿਤੇ ਨਾ ਕਿਤੇ ਸਿੱਖ ਕਰਦਾਰ ਨੂੰ ਵਿਗਾੜਨ ਦੀਆਂ ਵੱਡੀਆਂ ਕੋਸ਼ਿਸ਼ਾਂ ਨੇ, ਅਤੇ ਅਸੀਂ ਇੱਕ ਨਾਮ ਸੁਣ ਕੇ ਖੁਸ਼ ਹੋ ਜਾਂਦੇ ਹਾਂ, ਸਿੰਘ ਇਜ਼ ਕਿੰਗ ਫਿਲਮ ਦਾ ਨਾਮ ਹੈ ਜੀ। ਸੋ ਇਹ ਆਪਾਂ ਬਹੁਤ ਖੁਸ਼ ਹੁੰਦੇ ਹਾਂ ਇਹਦੇ ਨਾਲ। ਸੋ ਕਮੈਂਟਸ ਵੀ ਤੁਸੀਂ ਕਰ ਰਹੇ ਹੋ, ਜੇ ਕਮੈਂਟਸ ਦੀ ਗੱਲ ਕਰੀਏ, ਕਮੈਂਟਸ ਤਾਂ ਬਹੁਤ ਜ਼ਿਆਦਾ ਆ ਰਹੇ ਆ, ਅਤੇ ਪੜ੍ਹਨ 'ਚ ਪ੍ਰੋਬਲਮ ਆਊਗੀ ਸਾਨੂੰ। ਕਈ ਜਿਹੜੇ ਮੈਂ ਮੇਨ ਕਮੈਂਟ ਇਹਦੇ ਵਿੱਚ ਇਹ ਗੱਲ ਹੈ ਕਿ ਭਾਰਤ ਦੀ ਚੱਲੀ ਚਾਲ ਹੈ, ਸੋ ਇਹ ਤੁਹਾਡੇ ਵਿਚਾਰ ਨੇ, ਤੁਸੀਂ ਕਹਿ ਰਹੇ ਹੋ ਦੇ ਆਰ ਡਾਂਸਿੰਗ ਔਨ ਸਟੇਜ, ਸੋ ਇੱਦਾਂ ਇਹ ਡਾਂਸ ਕਰਦੇ ਨੇ, ਇੱਦਾਂ ਕਰੈਕਟਰ ਲੈ ਲੈਂਦੇ ਨੇ। ਸੋ ਉਸ ਤੋਂ ਬਾਅਦ ਇਹ ਮਨੀ ਕਹਿੰਦੇ ਉਹ ਇਹਨਾਂ ਕੰਮਾਂ ਤੋਂ ਇੱਦਾਂ ਦੇ ਕੁਛ ਕਰਕੇ, ਇਹੋ ਜਿਹੇ ਲੱਛਣ ਕਰਕੇ ਇਹ ਬਾਲੀਵੁੱਡ ਜਿਹੜਾ ਪੈਸਾ ਬਣਾ ਰਿਹਾ। ਸੋ ਇਹ ਗੱਲ ਵੀ ਕਿਤੇ ਨਾ ਕਿਤੇ ਦੱਸਣੀ ਬਣਦੀ ਹੈ। ਉਸ ਤੋਂ ਬਾਅਦ ਲਿਖਿਆ ਗਿਆ ਜੀ ਸਿੱਖ ਗੁਲਾਮ ਨੇ ਜਾਣ ਬੁੱਝ ਕੇ ਕਰਦੇ ਹਨ ਜਿਹੜੇ ਲੋਕ ਹੈਗੇ ਇੱਦਾਂ। ਸੋ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ, ਐਗਰੀ ਕਰਦੇ ਨੇ ਗੱਲਾਂ ਨੂੰ। ਦੈਟਸ ਮੀਨ ਮੋਹਨ ਭਾਗਵਤ ਫਾਦਰ ਵਾਜ਼ ਏ ਸਿੱਖ। ਸੋ ਇਹ ਤੁਹਾਡੇ ਜਿਹੜੇ ਕਮੈਂਟ ਹੈ, ਭੱਦੀ ਸ਼ਬਦਾਵਲੀ ਨੂੰ ਆਪਾਂ ਦੂਰ ਰੱਖ ਕੇ ਇਹਦੇ ਬਾਰੇ ਸੋਚਣ ਦੀ ਕੋਸ਼ਿਸ਼ ਕਰੀਏ। ਗਾਲਾਂ ਨਾਲ ਕੁਛ ਨਹੀਂ ਹੋਣਾ, ਗਾਲਾਂ ਆਪਾਂ ਕੱਢ ਲਈਆਂ, ਬਹੁਤ ਕੁਛ ਕਰ ਲਿਆ ਜਦੋਂ ਇਹੋ ਜਿਹੇ ਮਸਲੇ ਭਖਦੇ ਨੇ ਉਹਦੇ ਉੱਤੇ ਅਸੀਂ ਗਾਲਾਂ ਕੱਢਦੇ ਹਾਂ, ਦੋ ਚਾਰ ਦਿਨ ਗਾਲਾਂ ਚੱਲਦੀਆਂ, ਉਸ ਤੋਂ ਬਾਅਦ ਮਸਲਾ ਠੰਡੇ ਬਸਤੇ ਦੇ ਵਿੱਚ ਪੈ ਜਾਂਦਾ ਅਤੇ ਉਹ ਆਪਣਾ ਕੰਮ ਕਰਕੇ ਆਉ ਜਾਂਦੇ ਨੇ। ਸੋ ਇਸੇ ਤਰ੍ਹਾਂ ਇਹ ਚੀਜ਼ਾਂ ਨੂੰ ਜਿਹੜਾ ਪੂਰਾ ਆਪਣੇ ਅੰਦਰ ਤੱਕ ਲਿਆਉਣ ਦੀ ਲੋੜ ਹੈ, ਇਹੋ ਜਿਹੇ ਜੋਕਸ, ਸੰਤਾ ਬੰਤਾ ਜੋਕਸ, ਇਹਨਾਂ ਦਾ ਬਾਈਕਾਟ ਕਰੋ, ਬਾਲੀਵੁੱਡ ਦੀਆਂ ਉਹਨਾਂ ਫਿਲਮਾਂ ਦੇ ਵਾਸਤੇ ਉਸੇ ਦਿਨ ਹੀ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਕਰੋ, ਜਿੱਦਣ ਉਹ ਫਿਲਮ ਰਿਲੀਜ਼ ਹੁੰਦੀ ਹੈ ਜਾਂ ਇਹੋ ਜਿਹਾ ਕੁਛ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਆਲੇ ਦੁਆਲੇ ਉਹ ਵਿਚਰ ਰਿਹਾ, ਸੋ ਉਹਦੇ ਖਿਲਾਫ਼ ਜਿਹੜਾ ਰੋਸ ਮੁਜ਼ਾਹਰੇ ਹੋਣੇ ਬੜੇ ਜ਼ਰੂਰੀ ਹੁੰਦੇ ਨੇ। ਪਰ ਇੱਕ ਇਹਦੇ ਨਾਲ ਇਹ ਗੱਲ ਦਾ ਵੀ ਆਪਾਂ ਖਿਆਲ ਰੱਖੀਏ ਕਿ ਪ੍ਰਮੋਸ਼ਨ ਹੋ ਜਾਂਦੀ ਹੈ, ਇਹਨਾਂ ਫਿਲਮਾਂ ਦੀ ਪ੍ਰਮੋਸ਼ਨ ਹੋ ਜਾਂਦੀ ਹੈ ਜਦੋਂ ਅਸੀਂ ਉਹਨਾਂ ਦੇ ਉੱਤੇ ਗੱਲ ਕਰਦੇ ਹਾਂ। ਸੋ ਖਾਸ ਕਰਕੇ ਅੱਜ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਪ੍ਰਮੋਸ਼ਨ ਵੱਲ ਨਹੀਂ ਜਾਣਾ। ਸੋ ਅੱਜ ਜੇ ਮੈਂ ਇਹ ਗੱਲ ਕਰ ਰਿਹਾ ਤਾਂ ਤੁਸੀਂ ਸਾਰੇ ਜਾ ਕੇ ਉਹ ਪੋਸਟਰ ਦੁਬਾਰਾ ਦੁਬਾਰਾ ਵੇਖੋ, ਉਹਨੂੰ ਸ਼ੇਅਰ ਕਰੋ ਇੱਕ ਦੂਸਰੇ ਦੇ ਨਾਲ। ਸੋ ਐਸਾ ਕਰਨਾ ਜਿਹੜਾ ਬਿਲਕੁਲ ਗਲਤ ਹੋ ਜਾਂਦਾ, ਇਹਦੇ ਨਾਲ ਅਸੀਂ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਵਾਸਤੇ ਹੀ ਕੰਮ ਕਰਨ ਲੱਗ ਪੈਂਦੇ ਹਾਂ, ਚਾਹੇ ਉਹ ਸਾਡੇ ਖਿਲਾਫ਼ ਭੁਗਤ ਰਹੇ ਨੇ, ਪਰ ਆਪਾਂ ਫਿਰ ਉਹਨਾਂ ਦੇ ਹੱਕ ਦੇ ਵਿੱਚ ਭੁਗਤਾਂਗੇ ਜੇਕਰ ਅਸੀਂ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਦੇ ਹਾਂ। ਸੋ ਅੱਜ ਤੋਂ ਇਹ ਕੋਸ਼ਿਸ਼ਾਂ ਜਿਹੜੀਆਂ ਤੁਸੀਂ ਸ਼ੁਰੂ ਕਰਨੀਆਂ। ਇੱਕ ਮੇਰੇ ਕੋਲ ਕਲਿੱਪ ਹੋਰ ਹੈਗਾ ਜੀ, ਜਿਹਦੇ ਵਿੱਚ ਅਕਸ਼ੇ ਕੁਮਾਰ ਇਸੇ ਫਿਲਮ ਦਾ ਜੋ ਆਪ ਜੀ ਦੇ ਨਾਲ ਪਹਿਲਾਂ ਦੱਸ ਕੇ ਹਟੇ ਹਾਂ, ਉਹ ਕਲਿੱਪ ਦੇ ਵਿੱਚ ਸ਼ਰਾਬੀ ਜਾਂ ਇੱਕ ਸ਼ਰਾਬ ਪੀਂਦਾ ਹੋਇਆ ਦਿਖਾਈ ਦਿੱਤਾ, ਜਦਕਿ ਸਾਡੇ ਗੁਰੂ ਸਾਹਿਬਾਨਾਂ ਨੇ ਜਿਹੜੀਆਂ ਸਾਰੀਆਂ ਚੀਜ਼ਾਂ ਤੋਂ ਵਰਜਿਤ ਕੀਤਾ ਹੋਇਆ। ਵੈਸੇ ਜਿਹੜੇ ਸਹਿਜਧਾਰੀ ਨੇ ਜਾਂ ਜਿਹੜੇ ਮੇਰੇ ਵਰਗੇ ਨੇ ਜਾਂ ਅੰਮ੍ਰਿਤਧਾਰੀ ਸਿੰਘ ਨੇ ਜਿਹੜੇ ਵੀ ਸਿੱਖੀ ਨਾਲ ਬਿਲੋਂਗ ਕਰਦੇ ਨੇ, ਉਹਨਾਂ ਵਾਸਤੇ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਵਰਜਿਤ ਨੇ। ਪਰ ਇਹ ਫਿਲਮਾਂ ਵਾਲੇ ਜਦੋਂ ਫਿਲਮ ਬਣਾਉਣ ਲੱਗਦੇ ਇਹਨਾਂ ਨੂੰ ਸਾਰਾ ਪਤਾ ਹੁੰਦਾ, ਪਰ ਇਹ ਜਾਣ ਬੁੱਝ ਕੇ ਚਾਲਾਂ ਚੱਲੀਆਂ ਜਾਂਦੀਆਂ। ਆਓ ਦੇਖਦੇ ਹਾਂ ਅਕਸ਼ੇ ਕੁਮਾਰ ਦਾ ਇੱਕ ਛੋਟਾ ਜਿਹਾ ਕਲਿੱਪ ਹੈ, ਬਿਲਕੁਲ ਹੀ ਕੁਛ ਸੈਕਿੰਡ ਦਾ, ਜਿਹਦੇ ਵਿੱਚ ਉਹ ਸ਼ਰਾਬ ਪੀਂਦਾ ਨਜ਼ਰ ਆ ਰਿਹਾ। ਸੋ ਉਸ ਤੋਂ ਬਾਅਦ ਗੱਲਬਾਤ ਅੱਗੇ ਤੋਰਦੇ ਹਾਂ ਜੀ, ਚੱਲਦੇ ਹਾਂ ਇਸ ਵੀਡੀਓ ਵੱਲ। ਸੋ ਕੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਕਲਿੱਪ ਦੇ ਵਿੱਚ, ਆਪਾਂ ਕਦੀ ਸੋਚਿਆ ਵੀ ਨਹੀਂ। ਅਸੀਂ ਇੰਨਾ ਖੁਸ਼ ਹੋ ਗਏ ਕਿ ਅਕਸ਼ੇ ਕੁਮਾਰ ਇਸ ਫਿਲਮ ਦੇ ਵਿੱਚ ਇੱਕ ਸਿੱਖ ਦਾ ਕਰੈਕਟਰ ਨਿਭਾ ਰਿਹਾ। ਸੋ ਇੱਕ ਤੋਂ ਵਾਰ ਜੈਕਾਰੇ ਲਾ ਦਿੱਤੇ, ਪਰ ਜਿਹੜੇ ਕੰਮ ਉਸ ਫਿਲਮ ਦੇ ਵਿੱਚ ਕੀਤੇ ਗਏ ਕਿਤੇ ਵੀ ਸਿੱਖ ਪੰਥ ਦੇ ਨਾਲ, ਕਿਸੇ ਸਿੱਖ ਕਿਰਦਾਰ ਦੇ ਨਾਲ ਮੈਚ ਨਹੀਂ ਖਾਂਦੇ।
ਅੱਜ ਜੇਕਰ ਸਾਡੀ ਨੌਜਵਾਨੀ ਪੰਜਾਬੀ ਗਾਇਕਾਂ ਦੇ ਪਿੱਛੇ ਜਿੱਧਰ ਪੰਜਾਬੀ ਗਾਇਕੀ ਨੂੰ ਤੋਰ ਦਿੱਤਾ ਸਾਡੇ ਗਾਇਕਾਂ ਨੇ, ਸੋ ਉੱਧਰ ਜਾ ਕੇ ਆਪਣਾ ਉਹੋ ਜਿਹਾ ਭੇਸ ਬਣਾ ਲਿਆ, ਸਾਰਾ ਕੁਛ ਨਸ਼ੇ ਵੀ ਆਪਾਂ ਲੈਂਦੇ, ਉਸ ਤੋਂ ਬਾਅਦ ਹਥਿਆਰ ਜਿਹੜੇ ਇੱਕ ਦੂਸਰੇ ਨੂੰ ਹੀ ਮਾਰਨ ਵਾਸਤੇ ਅਸੀਂ ਹਥਿਆਰ ਵਰਤਣ ਲੱਗ ਪਏ, ਜਿੱਥੇ ਕਿ ਜਿਹੜੇ ਹਥਿਆਰ ਨੇ ਉਹ ਹੁੰਦੇ ਹੈ ਜਿਹੜੀ ਦੇਖਭਾਲ ਕਰਨ ਨੂੰ, ਕਿਸੇ ਦੀ ਕੇਅਰ ਕਰਨ ਨੂੰ, ਕਿਸੇ ਦੀ ਸਿਕਿਉਰਿਟੀ, ਜਿਵੇਂ ਕਿ ਸੰਤ ਜਰਨੈਲ ਸਿੰਘ ਜੀ ਵੀ ਕਹਿੰਦੇ ਹੁੰਦੇ ਸੀ, ਸੋ ਉਹਦੇ ਵਾਸਤੇ ਹਥਿਆਰ ਸੀਗੇ ਜੋ ਗੁਰੂ ਸਾਹਿਬਾਨਾਂ ਨੇ ਵੀ ਜਿਹੜੀ ਹੈ ਸਿੱਖ ਕੌਮ ਨੂੰ ਸ਼੍ਰੀ ਸਾਹਿਬ ਬਖਸ਼ੀ ਹੈ, ਸੋ ਦੂਸਰਿਆਂ ਦੀ ਮਦਦ ਕਰਨ ਵਾਸਤੇ ਕੋਈ ਕਿਸੇ ਦੇ ਲੋੜਵੰਦ ਹੋਵੇ, ਕਿਸੇ ਦੇ ਉੱਤੇ ਸੰਕਟ ਬਣ ਆਵੇ ਤਾਂ ਉਦੋਂ ਹਥਿਆਰ ਯੂਜ਼ ਕਰਨੇ, ਹਥਿਆਰ ਵਰਤਣੇ, ਪਰ ਅੱਜ ਦੀ ਗਾਇਕੀ ਨੇ ਸਾਡੇ ਨੌਜਵਾਨਾਂ ਨੂੰ ਇਹੋ ਜਿਹਾ ਕਰ ਦਿੱਤਾ, 18-19-20 ਸਾਲ ਦੇ ਨੌਜਵਾਨ ਇੱਕ ਦੂਸਰੇ ਨੂੰ ਮਾਰ ਰਹੇ ਨੇ ਇਹ ਗੋਲੀਆਂ ਦੇ ਨਾਲ, ਇਹੋ ਜਿਹੇ ਇੱਕ ਕੇਸ ਨਹੀਂ ਬਹੁਤ ਆਏ ਨੇ, ਉਸ ਤੋਂ ਬਾਅਦ ਰੇਪ ਬਲਾਤਕਾਰਾਂ ਦੀਆਂ ਘਟਨਾਵਾਂ ਹੁੰਦੀਆਂ, ਅਤੇ ਇਹ ਸਾਰਾ ਜੇ ਅੱਜ ਆਪਾਂ ਬਾਲੀਵੁੱਡ ਦੀ ਗੱਲ ਕਰਦੇ ਹਾਂ, ਪੰਜਾਬੀ ਗਾਇਕੀ ਵੀ ਕਿਤੇ ਇਸ ਵਿੱਚ ਪਿੱਛੇ ਨਹੀਂ ਹੈਗੀ। ਆਪਾਂ ਇੱਕ ਬਾਲੀਵੁੱਡ ਦੀ ਵੀ ਆਪਾਂ ਗੱਲ ਕਰਦੇ ਹਾਂ, ਕੁਛ ਮੁੰਬਈ ਤੋਂ ਇਹੋ ਜਿਹਾ ਇੱਕ ਗਰੁੱਪ ਸੀ ਜਿਹੜਾ ਸਰਗਰਮ ਸੀ ਉਸ ਵੇਲਿਆਂ ਦੇ ਵਿੱਚ ਜਦੋਂ ਸਿੱਖਾਂ ਨੂੰ ਜੋਕਰ ਬਣਾ ਕੇ ਪੇਸ਼ ਕੀਤਾ ਗਿਆ, ਉਹ ਗਰੁੱਪ ਦਾ ਨਾਮ ਮੈਂ ਵਿਸਰ ਗਿਆ, ਉਹਦੇ ਗਰੁੱਪ ਦੇ ਵਿੱਚ ਸਾਰੇ ਹੀ ਇਹੋ ਜਿਹੇ ਸਿੱਖ ਸੀ ਜੋ ਮੁੰਬਈ ਦੇ ਰਹਿਣ ਵਾਲੇ, ਜਿਨ੍ਹਾਂ ਨੂੰ ਸ਼ਾਇਦ ਇਹ ਲੱਗਿਆ ਕਿ ਅਸੀਂ ਬਹੁਤ ਵੱਡਾ ਕੰਮ ਕਰ ਲਿਆ, ਕਿ ਬਾਲੀਵੁੱਡ ਦੇ ਵਿੱਚ ਸਾਨੂੰ ਕਰੈਕਟਰ ਮਿਲ ਗਿਆ, ਰੋਲ ਮਿਲ ਗਿਆ ਇੱਕ ਕਰਨ ਨੂੰ, ਪਰ ਉਹਨਾਂ ਨੇ ਇੰਨਾ ਉਹ ਸਿੱਖ ਕੌਮ ਦਾ ਘਾਣ ਕੀਤਾ, ਉਸ ਵੇਲੇ ਕਾਫੀ ਉਹ ਫਿਲਮਾਂ ਦੇ ਵਿੱਚ ਆਏ, ਉਸ ਵੇਲੇ ਉਹ ਜੋਕਰ ਬਣਾ ਕੇ ਇੱਕ ਇਮੇਜ ਪੇਸ਼ ਕਰ ਦਿੱਤੀ ਗਈ ਉਸ ਗਰੁੱਪ ਵੱਲੋਂ ਜੋ ਮੁੰਬਈ ਦੇ ਹੀ ਰਹਿਣ ਵਾਲੇ ਸੀਗੇ ਸਾਰੇ, ਸੋ ਉਹਨਾਂ ਤੋਂ ਇਹ ਸ਼ੁਰੂਆਤ ਹੁੰਦੀ ਹੈ, ਉਹਨਾਂ ਨੂੰ ਵੀ ਪਤਾ ਲੱਗ ਗਿਆ ਇਹ ਲੋਕਾਂ ਨੂੰ ਜਿਹੜੇ ਫਿਲਮਾਂ ਬਣਾਉਣ ਵਾਲੇ ਨੇ, ਪ੍ਰੋਡਿਊਸਰ ਡਾਇਰੈਕਟਰ, ਕਿ ਇਹ ਸਿੱਖ ਜਿਹੜੇ ਨੇ ਇੱਕ ਛੋਟੇ ਜਿਹੇ ਰੋਲ ਵਾਸਤੇ ਆਪਣੇ ਸਾਰੀ ਇਮੇਜ ਧਰਮ ਦੀ ਜਾਂ ਆਪਣੇ ਪੰਥ ਦੀ ਖਰਾਬ ਕਰ ਸਕਦੇ ਨੇ, ਇਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ। ਸੋ ਇੱਕ ਚੁਣੌਤੀ ਪੂਰਨ ਇਹ ਗੱਲ ਹੁੰਦੀ ਹੈ ਜਦੋਂ ਤੁਹਾਨੂੰ ਕੋਈ ਇਹੋ ਜਿਹੇ ਰੋਲ ਦੀ ਪੇਸ਼ਕਸ਼ ਕਰਦਾ। ਇੱਥੇ ਅੱਜ ਵੀ ਆਪਾਂ ਗੱਲ ਕਰ ਲੈਂਦੇ ਹਾਂ, ਸਾਡੇ 'ਚੋਂ ਵੀ ਬਹੁਤ ਲੋਕ ਹੋਣਗੇ ਕਿਤੇ ਇਹੋ ਜਿਹੇ ਚਾਂਸ ਮਿਲਣਗੇ ਇਹੋ ਜਿਹੀਆਂ ਫਿਲਮਾਂ ਦੇ ਵਿੱਚ ਜਾਂ ਇਹੋ ਜਿਹੇ ਨਾਟਕਾਂ ਸੀਰੀਅਲਾਂ ਦੇ ਵਿੱਚ ਕਿ ਤੁਸੀਂ ਇੱਕ ਜੋਕਰ ਬਣਨਾ, ਉਹ ਵੀ ਇੱਕ ਸਿੱਖ ਲੁੱਕ ਦੇ ਵਿੱਚ। ਅੱਜ ਤੋਂ ਇਹ ਪ੍ਰਣ ਕਰ ਲਓ ਕਿ ਇਹੋ ਜਿਹੇ ਆਪਾਂ ਕੰਮ ਜਿਹੜੇ ਆ ਬਿਲਕੁਲ ਨਹੀਂ ਕਰਨੇ। ਇੱਥੋਂ ਆਪਾਂ ਸੀਰੀਅਲਾਂ ਦੀ ਗੱਲ ਚੱਲੀ ਹੈ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਇੱਕ ਸੀਰੀਅਲ ਚਲਾਇਆ ਗਿਆ ਸੀ ਕਿਸੇ ਚੈਨਲ ਦੇ ਉੱਤੇ, ਉਹਦੇ ਵਿੱਚ ਕੀ ਕੀਤਾ ਗਿਆ, ਮਹਾਰਾਜਾ ਰਣਜੀਤ ਸਿੰਘ ਦਸਤਾਰ ਦੇ ਨਾਲ ਉਹਨਾਂ ਨੂੰ ਤਿਲਕ ਲਾਇਆ ਗਿਆ ਸੀ, ਤਿਲਕ ਲਾ ਕੇ ਉਹ ਜਿੱਥੇ ਵੀ ਜਾਂਦੇ ਨੇ, ਸੋ ਉਹਦੇ ਵਿੱਚ ਵੀ ਇਹ ਖਾਸ ਮਨਸ਼ਾ ਜਿਹੜੀ ਸੀਗੀ ਉਹ ਜਗ ਜ਼ਾਹਰ ਹੋ ਜਾਂਦੀ ਹੈ ਕਿ ਕਿਉਂ ਇਹੋ ਜਿਹਾ ਦਿਖਾਇਆ ਗਿਆ। ਸੋ ਸਿੱਖ ਪੰਥ ਨੇ ਵਿਰੋਧ ਕੀਤਾ, ਸ਼ਾਇਦ ਉਹ ਸੀਰੀਅਲ ਜਿਹੜਾ ਇਸ ਵੇਲੇ ਬੰਦ ਹੋ ਗਿਆ। ਪ੍ਰੋਗਰਾਮ ਦਾ ਸਾਡਾ ਸਮਾਂ ਜਿਹੜਾ ਬਿਲਕੁਲ ਸਮਾਪਤ ਹੋ ਚੁੱਕਿਆ ਜੀ, ਤੁਸੀਂ ਕਮੈਂਟ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਇਸ ਪ੍ਰੋਗਰਾਮ ਨੂੰ, ਜਿਹੜੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਰੱਖ ਸਕਦੇ ਹੋ, ਜਿਹੜੀ ਕੋਈ ਗੱਲ ਗਲਤ ਕਹੀ ਗਈ ਹੋਵੇ ਮੇਰੇ ਕੋਲੋਂ ਤਾਂ ਮਾਫੀ ਮੰਗਦਾ ਮੈਂ ਜੀ ਉਹਦੇ ਵਾਸਤੇ, ਪਰ ਇਹ ਗੱਲਾਂ ਬਹੁਤ ਸੋਚਣ ਵਾਲੀਆਂ ਨੇ, ਇਹਦੇ ਵਿੱਚ ਸੋਚਣਾ ਬਹੁਤ ਜ਼ਰੂਰੀ ਹੈ, ਅਤੇ ਜੇ ਅੱਜ ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਠੱਲ ਨਹੀਂ ਪਾਉਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੇਕਾਬੂ ਹੋ ਜਾਣੀਆਂ, ਬੇਲਗਾਮ ਘੋੜੇ ਵਾਂਗ, ਅਤੇ ਸਾਡੇ ਫਿਰ ਹੱਥ ਨਹੀਂ ਆਉਣੀਆਂ। ਸੋ ਅੱਜ ਵੇਲਾ ਸੰਭਲਣ ਦਾ ਇਹਨਾਂ ਚੀਜ਼ਾਂ ਦਾ ਆਪਾਂ ਵਿਰੋਧ ਕਰੀਏ, ਅਤੇ ਇਹ ਪੋਸਟਰ ਜਿਹੜਾ ਰਿਲੀਜ਼ ਹੋਇਆ ਇਸ ਫਿਲਮ ਦਾ, ਦਸੰਬਰ ਦੇ ਵਿੱਚ ਉਹ ਫਿਲਮ ਰਿਲੀਜ਼ ਹੋਣੀ ਹੈ, ਸੋ ਇਸ ਤੋਂ ਪਹਿਲਾਂ ਇੱਕ ਆਪਾਂ ਲਹਿਰ ਬਣਾ ਕੇ ਅਤੇ ਉਹ ਪੋਸਟਰ ਦੇ ਖਿਲਾਫ ਕਾਰਵਾਈ ਕਰੀਏ, ਤਾਂ ਕਿ ਅੱਗੋਂ ਉਸ ਫਿਲਮ ਦੇ ਵਿੱਚ ਨਾ ਕੋਈ ਇਹੋ ਜਿਹੀ ਕੋਈ ਗੱਲਬਾਤ ਹੋਵੇ, ਕਿਉਂਕਿ ਇੱਕ ਪੋਸਟਰ ਦੇ ਵਿੱਚ ਜੇਕਰ ਸ਼੍ਰੀ ਸਾਹਿਬ ਦਿਖਾਈ ਗਈ ਹੈ ਤਾਂ ਹੋ ਸਕਦਾ ਇਸ ਫਿਲਮ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੀ ਕੁਛ ਕੀਤਾ ਗਿਆ ਹੋਵੇ, ਸੋ ਉਹਦੇ ਵਾਸਤੇ ਵੀ ਆਪਾਂ ਨੂੰ ਜਿਹੜਾ ਹੈਗਾ ਜਾਗਰੂਕ ਹੋਣ ਦੀ ਲੋੜ ਹੈ। ਸੋ ਪ੍ਰੋਗਰਾਮ ਦਾ ਸਮਾਂ ਬਿਲਕੁਲ ਸਮਾਪਤ ਹੈ ਜੀ, ਫਿਰ ਕਿਸੇ ਪ੍ਰੋਗਰਾਮ ਦੇ ਵਿੱਚ ਇਸੇ ਤਰ੍ਹਾਂ ਹੀ ਆਪ ਜੀ ਦੇ ਨਾਲ ਹਾਜ਼ਰੀਆਂ ਲਵਾਵਾਂਗੇ। ਮੈਨੂੰ ਯਾਨੀ ਕਿ ਦਲਜੀਤ ਸਿੰਘ ਨੂੰ ਇੱਥੇ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ।